एक ओंकार सतनाम कर्ता पुरख निर्भव निर्वैर अकाल मूरत अजूनी सैभं गुरप्रसाद जप आदि सच जुगाद सच है भी सच नानक होसी भी सच प्रभ दाता दातार पर्यो जाचक एक सरणा मिले दान संतरेण जेह लग पौ जल तरना बिनत करो अरदास सुनो दे ठाकुर पावै देहो दर्स मन चाओ भगत एहो मन ठहरावै बरयो चराग अंधियार मह सब काल उदरी एक नाम धर्म प्रगट सगल हर भवन मह जन नानक गुर पार ब्रह्म प्रगट सगल हर भवन मह जन नानक गुर पार ब्रह्म वाहे गुरु जी का खालसा वाहे गुरु जी की फतेह। परम सन्मान योग चवर शतर तख्त दे मालक गुरता गद्दी दे तख्त दे सुभाए मान प्रगट गुरां की देह प्रताख हार धन धन साहिब श्री गुरु ग्रंथ साहिब महाराज सच्चे पातशाह जी दी परम पवित्र सत संगत हजूरी दे अंदर जगत गुरु गुरु नानक देव महाराज साहिब सच्चे पातशाह तिना सतगुरां दे पावन 550 साल प्रकाश दिहाड़िया मनाउण दे हित सतगुरु महाराज दे चरणा दे अंदर सजे हुए विशेष दीवाना दे अंदर हाजरियां भर रहे गुरु प्यारे गुरु सवारी खालसा साध संगत जी सतगुरु नानक देव महाराज साहिब जी की अपार बख्शिश कृपालता हुई है जो सतगुरां दे पावन स्वरूप साहिबां दे हजूर हाजरी भरन दा सुभाग समय प्राप्त हो रहा है। एक तां जगत गुरु पातशाह जिन्हां दे स्वरूप गुरु ग्रंथ साहिब जी महाराज सुभाए मान ने दूसरा ये पावन स्थान जो गुरु नानक देव महाराज साहिब जी दे दर तों वरवसाए होए गुरमुख प्यारे भाई साहब भाई जसवीर सिंह जी खालसा भाई साहब भाई दविंदर सिंह जी खालसा ऐसियां रंग रंगियां रूहां जो गुरु दरों वरोसाए हुए हैं उन्हां दा सदका तिनकी बरकत खाहे उन्हां दी बरकत दा सदका आप सारे इत्थे गुरु महाराज साहब दा गुर शब्द रूपी भोजन छक रहे हो महाराज साहब जी की गुरबाणी का अमृत पी रहे हो
आओ जगत पातशाह गुरु नानक देव साहब जी के जीवन के विचों प्रसंग साखियां इतिहास आपां सरवण कीता है भावें पर वार वार गुरु महाराज साहब के जीवन के प्रसंग सरवण करन दे नाल जिन्ना ही कहिंदे भी अभ्यास होवे उन्नी अंदर दृढ़ता पक्याई हुंदी है। गुरु नानक देव महाराज साहब सच्चे पातशाह दे जीवन दे कुछ प्रसंग सांझे करी। उस तों पहलां जो भट साहिबाना ने गुरु नानक देव महाराज साहब जी की महिमा कीती है, गुरु नानक देव साहब जी नूं परमेशर दा रूप करके उन्हां दा जस कीता है, उहदे विचों आपां दो सवैये सरवण करांगे तां कि साडे अंदर ये होर निश्चा बढ़ जावे, साड़ी याद दे विच वो पावन शब्द फिर आ जाण कि सतगुरु नानक देव महाराज साहब जी आप परमेशर हन, आप वाहेगुरु संसार दे विच गुरु नानक देव महाराज जी दे रूप दे अंदर प्रगट होया है। भट साहिबाना दे सवैयां च कल भट जी दे जो सवैये हन आरंभ करदे ने, एक मन पुरख त्याए बर दाता संत सहार सदा बिखियाता तास चरण ले हृदय बसावो तो परम गुरु नानक गुण गाव। कल भट जी कहिंदे ने भी एक मन सारे पास्यों ध्यान हटा के मन दे संकल्प विकल्प मेट करके एकाग्रता दे नाल पुरख, पुरख दा नाम है व्यापक, इत्थे व्यापक दा सरूप जानना गुरु नानक देव महाराज साहिब। पट कहिंदे ने मैं एकाग्र मन हो करके जो बार सारिया वरां दे बख्शां दे देण वाले दाता दातार सतगुरु नानक देव जी अकाल पुरख वाहेगुरु जी हन, एक मन मैं उस बख्शिशां दे करन हारे परमेश्वर नूं याद करके उहदा ध्यान धार के जो संत सहार, जो संतां दा नाम जपण वालियां दा सहार, सहारा की हुंदा आसरा, जो गुरु नानक देव महाराज साहिब अकाल पुरख परमेश्वर दा सरूप, क्योंकि सवैयां दे विच जदों आपां विचार करनी होवे हमेशा ये ध्यान रखना जिथे गुरु नानक साहब दा नाम आ रहा उत्थे भी परमेश्वर दा रूप, जिथे परमेश्वर दा नाम आ रहा उत्थे गुरु नानक साहब दा रूप, एवें समेलता एकता कीती गई है, एक रूप करके विखाया। ते भट साहिबान जी कहिंदे भी मैं एक मन हो के वह वरां दे दाते बख्शां दे देणहार परमेश्वर गुरु नानक साहब जी नूं ध्यांदा हाँ। ध्यांना की हुंदा भी चरणा दा ध्यान करना, हिरदे दे विच महाराज साहब दा सरूप वसाउणा, जो संत सहार सदा बखियाता, जो सदा ही संतां दे सहारे आसरा ने, जो नाम जपण वाले ने, ते सदा हमेशा ही जुगो जुग अटल सरूप बखियाता प्रगट ने। फिर वाहेगुरू ते गुरु नानक साहब महाराज प्रगट नहीं है, सतगुरु अकाल पुरख दा सरूप, सतगुरां दी महिमा जो है वह साध संगत हाजर नाजर है। जिथे गुरु नानक देव साहब जी नूं कोई याद करदा पातशाह उत्थे हाजर नाजर होंदे ने। तास चरण ले तिस अकाल पुरख गुरु नानक साहब जी दे चरणां नूं लै के हिरदय बसावो, अपने हिरदे च वसाउंदा, हिरदे अंदर गुरु नानक देव महाराज साहब जी दा ध्यान धारदा। हिरदे विच भट साहिबान जी कहिंदे गुरसिखो हे भट्टो तुसीं वी उस परमेश्वर दा ध्यान धारण करो तो परम गुरु नानक तो तदों फेर ना, जो परम सब तों वड्डे ने ते गुरु जो जगत दे मालक आए हन गुरु नानक देव साहब जी, वह परम तो परम गुरु नानक गुण गावो। गुरु नानक देव साहब सच्चे पातशाह जी दे फिर गुण गाइए, गुरु नानक देव महाराज साहब जी की महिमा करिए, गावो गुण। भट कहिंदे गुरसिखो गुण गाओ, मैं भी गाउना हाँ, किहदे गाउणे हन, परम गुरु सुख सागर जो परम सब तो वड्डे, गुरु साहब जी जो गो अग्ञानता दे हनेरे नूं मेट के
अंदर गुर शब्द का ज्ञान का रूप प्रकाश करने वाले उस सुखां दे सागर सागर साध संगत समुंदर आपां सारे जानते हैं। समुंदर का जिहड़ा पानी है समुंदर की डंगियाई वो मापी नहीं गई किसी को, कोई पानी का अंदाजा ही कोई नहीं है। तो इत्थे महाराज नूं सुखां दे सागर तो कहण तो भाव के गुरु नानक साहब के चरणों के इन्ने कु सुख ने भी मुकण दे विच आउंदे ही नहीं हन। जिहड़ा गुरु नानक देव महाराज के चरणों के नाल जुड़दा है उहनूं सारे ही सुख प्राप्त होंदे हन। गुरु नानक देव साहब जी परम वड्डे ने, यह परम शब्द की होर व्याख्या समझनी होवे तां भाई संतोख सिंह जी उन्होंने पावन महाराज की महिमा के विच दोहरा उचारिया है, श्री नानक परशोत्तमं परम। जो गुरु नानक देव महाराज जी ने वो आम करके चाल वास्ते तो विश्राम यों लाउंदे ने भी श्री नानक परशोत्तमं परम परावर नाथ, पर अर्थ वास्ते श्री नानक परशोत्तमं परम, श्री जो सुभाए मान मुख वाले शोभा दे संयुक्त श्रोमणी परशोत्तमं पुरश उत्तम उत्तम जड़े पुरख ने भाव नाम जपण वाले अवतारी आत्मा गुरमुख प्यारे वो जिन्हें भी पुरख हैं उन्हां सारिया नालों परम वड्डे गुरु नानक देव साहब जी ने भाई संतोख सिंह जी का वचन है वो ना विच रंगी रूह ने महाराज की महिमा विच वचन किया भी जिन्हें भी गुरमुख प्यारे नाम जपण वाले रब्बी अवतार आए हैं उन्हां सारिया तो परम वड्डे गुरु नानक देव साहब जी ने। अते फिर परावर नाथ साध संगत सब पर अवर अवर जिन्हें भी अवतरण होए हैं उच्चे नीवें दृश्य अदृश्य देखते अणदिखते पवित्र रूहां नेक रूहां उन्हां सारिया दे नाथ स्वामी गुरु नानक देव साहब सच्चे पातशाह ने। तो सतगुरु महाराज साहब जी दे जुगल चरण मम बंदना, जुगल कहिंदे ने दो नूं दोवें चरणां दे उत्ते जुगल चरण मम बंदना धर पर धर कर माच। गुरु नानक देव साहब जी दे चरण कमलां ते जिस धरती दे महाराज दे चरण पए हन उस धरती ते अपना मत्था रख के सिर झुका के भाई संतोख सिंह जी कहिंदे मैं गुरु नानक देव साहब महाराज जी नूं नमस्कार करदा हाँ। वो परम वड्डे हन सारिआं तों, उही पट साहिबाना ने जो इत्थे वचन किया है भी जो परम ने ते सुखां दे सागर हन गुरु नानक देव महाराज। फिर सुखां दे सागर भी कैसे हन, कहिंदे भी दुरत निवारण दो नाम है, भैड़े का रत नाम है प्रीति का, जो भैड़ी प्रीति है माड़े पासे ध्यान जाना जिवें कौडा राक्षस उहदा ध्यान ही माड़े पासे चले गया तां ही उह राक्षस बन गया, जिवें सज्जन ठग ध्यान जिहड़ा सी प्रीत भैड़े कर्मां नाल हो गई दुरत, दुरत होंदे ने दुर भैड़ी रत प्रीति, दुरत पापां नूं भी कहिंदे हन, पापां वल बंदे का ख्याल हो जाना पाप कर्मां दा भार सिर ते चकना वह सारे जिहड़े भार हन। जिवें महाराज ने कौडे राक्षस सज्जन ठग ठग तो संत बनाता राक्षस तो गुरमुख बना दिता, दुरत निवारण शब्द सरे पापां दे मेटण वाले ने, माड़ी अकल महाराज साहब सिखां दी दूर करन वाले ने, ते फिर शब्द उपदेश दे सरे सरोवर हन। सदा महाराज दे दरबार विच नाम बाणी दे झरणे वगदे रहिंदे, जिवें झरणा सोमा वगदा है ना, ते सोमे तो अगे दरिया दरियावां तो अगे समुंदर बन जांदे ने, इवें गुरु नानक देव साहिब महाराज शब्द दे सरे सरोवर सोमे हन। महाराज साहिब जी दे दर ते नाम बाणी दा सदा ही साध संगत प्रवाह चलदा रहिंदा है। गाव है गंभीर धीर मत सागर, फिर गुरु नानक देव साहिब जी दे जस नूं कौन कौन गाउंदा है, कहिंदे गाव है गंभीर गंभीरता वाले। आम जग्यासू तो बहुत अणगिणती ने ना जिन्हां नूं गंभीरता आ गई ना कमाई करदे आ, जिहड़े गंभीर हो गए धर्म दे विशे ते
ਜਿਹੜੇ ਵਾਕਿਆ ਗੰਭੀਰਤਾ ਦੇ ਨਾਲ ਧਰਮ ਦੀ ਗੱਲ ਕਰਦੇ ਨੇ, ਪਖੰਡ ਨਹੀਂ ਕਰਦੇ, ਵਿਖਾਵਾ ਨਹੀਂ ਕਰਦੇ, ਉਹ ਗੰਭੀਰਤਾ ਵਾਲੇ ਜਿਹੜੇ ਹਨ, ਉਹ ਪੁਰਖ ਵੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਦੇ ਜਸ ਨੂੰ ਗਾਉਂਦੇ ਨੇ। ਉਹਨਾਂ ਗੰਭੀਰਤਾ ਵਾਲਿਆਂ ਦੇ ਵਿੱਚ ਮਤ ਕਹਿੰਦੇ ਵੀ ਚੰਗੇ ਜਿਹੜੇ ਮਤੀਵਾਨ ਨੇ, ਜਿਨ੍ਹਾਂ ਦੀ ਮਤ ਦੇ ਵਿੱਚ ਚੰਗੀ ਧੀਰਜਤਾ ਹੈ। ਗਾਵ ਹੈ ਗੰਭੀਰ ਧੀਰ ਧੀਰਜਵਾਨ ਪੁਰਖ, ਜਿਹੜੇ ਅੰਦਰੋਂ ਸੰਤੁਸ਼ਟ ਹੋ ਗਏ ਨੇ, ਬਾਹਰ ਦੀ ਭਟਕਣਾ ਦਾ ਕੋਈ ਖਿਆਲ ਨਹੀਂ। ਮਤ ਸਾਗਰ, ਇੱਥੋਂ ਤੀਕਰ ਵੀ ਮਤ ਦੇ ਸਾਗਰ ਸਮੁੰਦਰ ਬਣ ਗਏ ਨੇ। ਇੱਕ ਜਿਵੇਂ ਕੌਲੀ ਦੇ ਵਿੱਚ ਪਾਣੀ ਪਾਈਦਾ ਹੈ, ਉਹ ਸਾਧ ਸੰਗਤ ਉਛਲ ਆਉਂਦਾ ਹੈ, ਥੋੜ੍ਹਾ ਜਿਹਾ ਕੌਲੀ ਜਿਹੜੀ ਹੈ ਨਾ ਇੱਧਰ ਨੂੰ ਹਿੱਲ ਜਾਵੇ ਅਤੇ ਕੌਲੀ ਦਾ ਪਾਣੀ ਛਿਲਕ ਆਉਂਦਾ ਬਾਹਰ, ਫਿਰ ਉਹ 'ਚ ਇੱਕ ਹੋਰ ਔਗਣ ਹੁੰਦਾ ਵੀ ਸਿਆਲ ਦੇ ਵਿੱਚ ਉਹ ਪਾਣੀ ਠੰਡਾ ਹੋ ਜਾਂਦਾ, ਗਰਮੀਆਂ 'ਚ ਉਹ ਕੌਲੀ 'ਚ ਪਿਆ ਹੋਇਆ ਬਾਟੀ 'ਚ ਪਿਆ ਹੋਇਆ ਪਾਣੀ ਗਰਮ ਹੋ ਜਾਂਦਾ, ਇਹ ਉਹਦੇ ਵਿੱਚ ਔਗਣ ਹੁੰਦਾ, ਤੱਤਾ ਠੰਡਾ ਗ੍ਰਹਿਣ ਕਰਦਾ ਹੈ। ਪਰ ਜਿਹੜਾ ਸਮੁੰਦਰ ਹੁੰਦਾ ਏ, ਉਹ ਨਾ ਸਾਧ ਸੰਗਤ ਡੋਲਦਾ ਏ, ਨਾ ਉਹਨੂੰ ਸਰਦੀ ਦਾ ਅਸਰ ਹੈ, ਨਾ ਗਰਮੀ ਦਾ, ਉਹ ਆਪਣੇ ਰੰਗ ਵਿੱਚ ਰਹਿੰਦਾ। ਅਤੇ ਇਸ ਤਰ੍ਹਾਂ ਜਿਹੜੇ ਮਤ ਸਾਗਰ, ਮਤੀ ਦੇ ਸਾਗਰ ਨੇ ਨਾ, ਜਿਨ੍ਹਾਂ ਦੀ ਮਤ ਦੇ ਵਿੱਚ ਚੰਗਾ ਗਿਆਨ ਆ ਗਿਆ ਹੈ, ਉਹ ਵੀ ਸਾਰੇ ਗੁਰੂ ਨਾਨਕ ਦੇਵ ਸਾਹਿਬ ਮਹਾਰਾਜ ਜੀ ਦੇ ਜਸ ਨੂੰ ਗਾਉਂਦੇ ਹਨ। ਜੋਗੀ ਜੰਗਮ ਧਿਆਨ ਧਰੇ, ਉਹ ਗੰਭੀਰਤਾ ਵਾਲੇ ਜੋਗੀ ਲੋਕ ਜਿਨ੍ਹਾਂ ਨੇ ਅੰਦਰ ਨਾਲ ਜੁੜਨਾ ਕੀਤਾ, ਉਹ ਕਹਿਣ ਨੂੰ ਤਾਂ ਆਪਾਂ ਇੱਕ ਮਿੰਟ 'ਚ ਖੰਡਨ ਕਰ ਦਿੰਦੇ ਹਾਂ, ਮਹਾਰਾਜ ਸਾਹਿਬ ਬਸ ਜੋਗੀਆਂ ਨੂੰ ਉਤਾਹਾਂ ਤੋਂ ਹੇਠਾਂ ਲੈਣ ਗਏ ਸੀ ਵੀ ਤੁਸੀਂ ਜਿਹੜੀ ਕਮਾਈ ਕੀਤੀ ਹੈ ਉਹਦੇ ਹੰਕਾਰ ਵਿੱਚ ਉੱਪਰ ਚੜ੍ਹੇ ਬੈਠੇ ਹੋ, ਥੱਲੇ ਆ ਕੇ ਵਿਚਰੋ, ਸੰਸਾਰ ਦਾ ਭਲਾ ਕਰੋ। ਹੁਣ ਜਿਹੜੇ ਸਾਧ ਸੰਗਤ ਸਰੀਰ ਦੇ ਅੰਦਰ ਦੇ ਸਾਡੀਆਂ ਨਾੜਾਂ ਹਨ, ਹੱਡ ਨੇ, ਸਰੀਰ ਦੇ ਅੰਦਰ ਦਾ ਗਿਆਨ ਹੈ, ਉਹ ਜਿਵੇਂ ਐਕਸਰਿਆਂ ਦੇ ਨਾਲ ਹੋਰ ਕਈ ਤਰੀਕੇ ਹਨ, ਉਹਨਾਂ ਦੇ ਨਾਲ ਡਾਕਟਰ ਦੇਖਦੇ ਨੇ। ਜੋਗੀਆਂ ਨੂੰ ਜਿਸ ਵੇਲੇ ਮਸ਼ੀਨਾਂ ਨਹੀਂ ਸਨ ਉਦੋਂ ਵੀ ਅੰਦਰ ਦਾ ਗਿਆਨ ਸੀ, ਬੜੇ ਇਹ ਮਹਾਨ ਪੁਰਖ ਹੋਏ ਨੇ, ਬਸ ਇਹਨਾਂ ਕੋਲ ਕਮਾਈ ਨਹੀਂ ਸਾਂਭੀ ਗਈ ਆਪਣੀ। ਉਹੀ ਗੁਰੂ ਨਾਨਕ ਦੇਵ ਸਾਹਿਬ ਇਹਨਾਂ ਨੂੰ ਦੱਸਣ ਵਾਸਤੇ ਸਿੱਧ ਗੋਸ਼ਟ ਮਹਾਰਾਜ ਦੇ ਨਾਲ ਹੋਈ ਵੀ ਤੁਸੀਂ ਇਹ ਕਮਾਈ ਕਰਕੇ ਤਾਂ ਫਿਰਦੇ ਕਿਹੜੇ ਚੱਕਰਾਂ 'ਚ ਹੋ? ਐਸੇ ਜਿਹੜੇ ਸਾਧ ਸੰਗਤ ਜੋਗੀ ਲੋਕ ਜਿਹੜੇ ਅਤੇ ਫਿਰ ਜੰਗਮ ਜੰਗਮ ਖੰਭ ਜੇ ਲਾਏ ਹੁੰਦੇ ਨੇ ਨਾ ਸਿਰ ਦੇ ਉੱਤੇ, ਅਤੇ ਇਹ ਵਿਸ਼ਨੂੰ ਦੇ ਭਗਤ ਹਨ, ਟੱਲ ਖੜਕਾਉਂਦੇ ਹੋਏ, ਹੱਥ 'ਚ ਪੈਸਾ ਨਹੀਂ ਲੈਂਦੇ, ਜੇ ਕੋਈ ਦਵੇ ਤਾਂ ਟੱਲੀ 'ਚ ਰੱਖ ਕੇ ਅਤੇ ਫਿਰ ਆਪਣੀ ਝੋਲੀ 'ਚ ਪਾਉਂਦੇ ਹਨ, ਇਹ ਵੀ ਇੱਕ ਇੱਦਾਂ ਦਾ ਫਿਰਕਾ ਹੈ। ਉਹ ਜੰਗਮ ਲੋਕ ਵੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਦਾ ਧਿਆਨ ਧਰ ਕੇ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਗੁਣਾਂ ਨੂੰ ਗਾਉਂਦੇ ਨੇ, ਜਾਂ ਇਸ ਪੌੜੀ ਦਾ ਐਵੇਂ ਵੀ ਅਰਥ ਕਰਦੇ ਵੀ ਗਾਵ ਹੈ, ਕਈ ਗਾਉਂਦੇ ਨੇ ਗੰਭੀਰ ਵੀ ਹੇ ਗੁਰੂ ਨਾਨਕ ਦੇਵ ਸਾਹਿਬ ਤੁਸੀਂ ਗੰਭੀਰਤਾ ਵਾਲੇ ਹੋ, ਧੀਰ ਮਤ ਸਾਗਰ ਤੁਸੀਂ ਧੀਰ ਜਵਾਨ ਹੋ, ਮਤੀ ਦੇ ਸਮੁੰਦਰ ਹੋ, ਇਸ ਪ੍ਰਕਾਰ ਦੇ ਨਾਲ ਜੋਗੀ ਜੰਗਮ ਧਿਆਨ ਧਰੇ। ਜੋਗੀ ਲੋਕ ਜੰਗਮ ਜਿਹੜੇ ਹਨ ਸ਼ਿਵਜੀ ਦੇ ਉਪਾਸ਼ਕ, ਉਹ ਸਾਰੇ ਹੀ ਆਪ ਜੀ ਦਾ ਧਿਆਨ ਮਹਾਰਾਜ ਸਾਹਿਬ ਜੀ ਧਰਦੇ ਹਨ। ਗਾਵ ਹੈ ਇੰਦਰਾਦ, ਇੰਦਰ ਰਾਜਾ ਜਿਹੜਾ ਦੇਵਤਿਆਂ ਦਾ ਮੁਖੀ ਹੈ, ਅਤੇ ਇੰਦਰਾਦ ਤੋਂ ਭਾਵ ਇੰਦਰ ਆਦਿਕ, ਇੰਦਰ ਤੋਂ ਲੈ ਕੇ ਜਿੰਨੇ ਵੀ ਦੇਵਤੇ ਹਨ ਸਾਰੇ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਦੇ ਜਸ ਨੂੰ ਗਾਵ ਹੈ ਗਾਉਂਦੇ ਨੇ। ਗਾਵ ਹੈ ਇੰਦਰਾਦ ਭਗਤ ਪ੍ਰਹਿਲਾਦਿਕ, ਅਤੇ ਭਗਤ ਪ੍ਰਹਿਲਾਦ ਜੀ, ਸਾਧ ਸੰਗਤ ਭਗਤ ਪ੍ਰਹਿਲਾਦ ਨੂੰ ਸ਼੍ਰੋਮਣੀ ਭਗਤਾਂ ਦੇ ਤੌਰ 'ਤੇ ਵੀ ਕਿਹਾ ਜਾਂਦਾ। ਉਹਦਾ ਕਾਰਨ ਇਹ ਸੀ ਵੀ ਭਗਤ ਪ੍ਰਹਿਲਾਦ ਜੀ ਐਸੇ ਭਗਤ ਸਨ ਜਿਨ੍ਹਾਂ ਨੂੰ ਬੰਦਗੀ ਕਰਨ ਉਹਨਾਂ ਦੀ ਮਾਂ ਨੇ ਵੀ ਰੋਕਿਆ ਵੀ ਬੇਟਾ ਇਹ ਬੰਦਗੀ ਛੱਡ ਦੇ, ਜਿਨ੍ਹਾਂ ਨੂੰ ਬੰਦਗੀ ਕਰਨ ਤੋਂ ਉਹਨਾਂ ਦੇ ਮਾਸਟਰ ਟੀਚਰ ਨੇ ਵੀ ਰੋਕਿਆ ਵੀ ਇਹ ਰਾਮ ਨਾਮ ਕਹਿਣ ਦੀ ਆਦਤ ਛੱਡ ਦੇ, ਜਿਨ੍ਹਾਂ ਨੂੰ ਬੰਦਗੀ ਕਰਨ ਤੋਂ ਉਹਨਾਂ ਦੇ ਪਿਤਾ ਨੇ ਰੋਕਿਆ, ਪਿਤਾ ਦੇ ਸਿਪਾਹੀਆਂ ਮੰਤਰੀਆਂ ਸੰਤਰੀਆਂ ਨੇ ਰੋਕਿਆ, ਪਰ ਭਗਤ ਪ੍ਰਹਿਲਾਦ ਕਹਿੰਦਾ ਵੀ ਮੈਂ ਬੰਦਗੀ ਨਹੀਂ ਛੱਡੂੰਗਾ। ਭਗਤ ਤਾਂ ਬੜੇ ਹੋਏ, ਕਿਸੇ ਨਾ ਕਿਸੇ ਨੇ ਤਾਂ ਜਿਵੇਂ ਭਗਤ ਧਰੂਵ ਨੂੰ ਉਹਦੀ ਮਾਤਾ ਨੇ ਸਿੱਖਿਆ ਦਿੱਤੀ ਸੀ ਅਤੇ ਭਗਤੀ ਕਰਨ ਲੱਗ ਪਏ, ਪਰ ਇੱਕ ਭਗਤ ਪ੍ਰਹਿਲਾਦ ਜੀ ਦਾ ਐਸਾ ਜੀਵਨ ਹੈ, ਮਾਂ ਨੇ ਰੋਕਿਆ ਜਿਹਨੇ ਜਨਮ ਦਿੱਤਾ, ਬਾਪ ਨੇ ਰੋਕਿਆ ਜਿਹਦਾ ਕਾਰਨ ਬਣਿਆ ਜਗਤ ਆਉਣ, ਅਤੇ ਟੀਚਰ ਨੇ ਰੋਕਿਆ ਜਿਹੜਾ ਮਾਸਟਰ ਪੜ੍ਹਾ ਕੇ ਜਿਹਨੇ ਚੰਗੇ ਪਾਸੇ ਲਾਉਣਾ ਸੀ, ਪਰ ਫਿਰ ਵੀ ਭਗਤੀ ਨਹੀਂ ਛੱਡੀ, ਅਡੋਲ ਰਹੇ। ਐਸੇ ਭਗਤ ਪ੍ਰਹਿਲਾਦ ਆਦਿਕ ਜਿਹੜੇ ਗੁਰਮੁਖ ਪਿਆਰੇ ਨੇ, ਉਹ ਵੀ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਦੇ ਗੁਣਾਂ ਨੂੰ ਗਾਉਂਦੇ ਨੇ। ਆਤਮ ਰਸ ਜਿਨ ਜਾਣਿਓ, ਜਿਨ੍ਹਾਂ ਨੇ ਆਤਮਾ ਦਾ ਰਸ ਮਾਣਿਆ, ਆਤਮਾ ਦਾ ਰਸ ਪਾਵ ਕੇ, ਜਿਵੇਂ ਭਗਤ ਨਾਮਦੇਵ ਸਾਹਿਬ ਜੀ ਦੇ ਸਾਧ ਸੰਗਤ ਚੰਗੇਰ ਦੇ ਵਿੱਚੋਂ
ਇੱਕ ਵਾਰ ਕੂਕਰ ਕਹਿੰਦੇ ਵੀ ਪ੍ਰਸ਼ਾਦੇ ਚੁੱਕ ਕੇ ਲੈ ਗਿਆ ਅਤੇ ਉਹ ਮਗਰ ਨਸੇ ਫਿਰਨ, ਕਹਿੰਦੇ ਭਗਵਾਨ ਜੀ ਸੁੱਕੇ ਹੀ ਖਾਓਗੇ, ਚੋਪੜ ਤਾਂ ਲੈਣ ਦਿਓ। ਅਤੇ ਪਰਮੇਸ਼ਰ ਅਕਾਲ ਪੁਰਖ ਸਾਹਿਬ ਦੇ ਦਰਸ਼ਨ ਫਿਰ ਹੋਏ। ਅਤੇ ਫਿਰ ਇੱਕ ਵਾਰ ਸ਼ੇਰ ਵਾਲੇ ਰਸਤੇ ਦੇ ਚੇਲਿਆਂ ਨੇ ਭਗਤ ਨਾਮਦੇਵ ਸਾਹਿਬ ਜੀ ਨੂੰ ਭੇਜਤਾ ਵੀ ਇਹਦੀ ਮਸ਼ਹੂਰੀ ਜ਼ਿਆਦਾ ਹੁੰਦੀ ਆ, ਆਪੇ ਜੰਗਲ 'ਚ ਮਾਰਿਆ ਜਾਊ। ਸ਼ੇਰ ਨੇ ਜਦੋਂ ਦਹਾੜ ਮਾਰੀ ਤਾਂ ਉਦੋਂ ਹੱਥ ਜੋੜ ਕੇ ਕਹਿੰਦੇ ਮਹਾਰਾਜ ਅੱਜ ਬੜਾ ਆਪਣੇ ਸੇਵਕ ਨੂੰ ਭਿਆਨਕ ਰੂਪ ਵਿਖਾ ਰਹੇ ਹੋ। ਵਾਹਿਗੁਰੂ ਦੀ ਜੋਤ ਦੇ ਫਿਰ ਦਰਸ਼ਨ ਹੋਏ। ਇਵੇਂ ਹਰ ਇੱਕ ਦੇ ਵਿੱਚ ਜਦੋਂ ਆਤਮ ਅਤੇ ਪਰਮਾਤਮਾ, ਆਤਮਾ ਅਤੇ ਪਰਮਾਤਮਾ ਇੱਕ ਰੂਪ ਕਰਕੇ ਦਿਖਣਾ ਨਾ, ਇਹਨੂੰ ਰਸ ਕਹਿੰਦੇ ਨੇ। ਜਦੋਂ ਹਰ ਇੱਕ ਦੇ ਵਿੱਚੋਂ ਵਾਹਿਗੁਰੂ ਦਾ ਸਰੂਪ ਦਿਖਣ ਲੱਗ ਪੈਣਾ, ਸਾਰੇ ਹੀ ਰੱਬ ਦਾ ਰੂਪ ਹੀ ਜਾਪਣੇ ਵੀ ਇਹ ਜੇ ਮੈਂ ਇਹਨੂੰ ਰੋੜਾ ਮਾਰੂੰਗਾ, ਇਹ ਸਮਝੋ ਵੀ ਮੈਂ ਅਕਾਲ ਪੁਰਖ ਨੂੰ ਰੋੜਾ ਮਾਰੂੰਗਾ, ਜੇ ਮੈਂ ਇਹਦੇ ਨਾਲ ਠੱਗੀ ਕਰੂੰਗਾ, ਇਹ ਭਾਵ ਕਿ ਗੁਰੂ ਨਾਨਕ ਦੇਵ ਸਾਹਿਬ ਨਾਲ ਠੱਗੀ ਕਰੂੰਗਾ। ਇਹ ਹੁੰਦਾ ਹੈ ਆਤਮ ਰਸ। ਇਹਦੇ ਵਿਰਲੇ ਹੀ ਜਾਣਦੇ ਨੇ, ਜਿਨ੍ਹਾਂ ਜਾਣਿਆ ਹੈ ਉਹ ਅਨੁਭਵ ਕਰ ਸਕਦੇ ਨੇ। ਮਹਾਰਾਜ ਦੀ ਬਾਣੀ ਦੇ ਵਿੱਚ ਮਹਿਮਾ ਤਾਂ ਹੈ ਪਰ ਅਨੁਭਵ ਦਾ ਵਿਸ਼ਾ ਹੈ। ਕਹਿੰਦੇ ਵੀ ਆਤਮ ਰਸ ਜਿਨ ਜਾਣਿਓ, ਜਿਨ੍ਹਾਂ ਭਗਤਾਂ ਨੇ ਆਤਮ ਰਸ ਜਾਣਿਆ ਉਹਨਾਂ ਨੇ ਵੀ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਗੁਣ ਗਾਏ। ਕਾਵ ਕੱਲ ਸੋ ਜਸ ਗਾਵੋ ਗੁਰੂ ਨਾਨਕ ਰਾਜ ਯੋਗ ਜਿਨ ਮਾਣਿਓ। ਕਵ ਕਵੀ ਕੱਲ ਭੱਟ ਜੀ ਜਿਹੜੇ ਹਨ ਇਹ ਕਹਿੰਦੇ ਨੇ ਵੀ ਸੋ ਸ੍ਰੇਸ਼ਟ ਜਸ ਮਹਾਰਾਜ ਗੁਰੂ ਨਾਨਕ ਦੇਵ ਸਾਹਿਬ ਜੀ ਦਾ, ਹੇ ਗੁਰਸਿੱਖੋ ਹੇ ਭੱਟੋ ਤੁਸੀਂ ਗਾਓ, ਮੈਂ ਵੀ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਜਸ ਦੇ ਤਾਈਂ ਗਾਉਣਾ ਕਰਦਾ ਹਾਂ। ਕਿਹੜੇ ਗੁਰੂ ਨਾਨਕ ਦੇਵ ਸਾਹਿਬ? ਰਾਜ ਯੋਗ ਜਿਨ ਮਾਣਿਓ, ਜਿਨ੍ਹਾਂ ਨੇ ਰਾਜ ਯੋਗ ਮਾਣਿਆ। ਇਹ ਨਹੀਂ ਵੀ ਗੁਰੂ ਨਾਨਕ ਦੇਵ ਸਾਹਿਬ ਤੋਂ ਪਹਿਲਾਂ ਮਹਾਤਮਾ ਨਹੀਂ ਸੀ ਹੋਏ, ਹੋਏ ਹੈ। ਜੇ ਕੋਈ ਮਹਾਤਮਾ ਦੇ ਕੋਲ ਗਿਆ ਉਹਨੇ ਕਹਿਤਾ ਵੀ ਤੂੰ ਘਰ ਹੀ ਛੱਡ ਦੇ, ਸਿਰ ਦੇ ਵਿੱਚ ਸਵਾਹ ਪਾ ਲਾ, ਜੜਾਵਾਂ ਵਧਾ ਲਾ, ਜੜਾਵਾਂ ਦਾ ਜੂੜਾ ਕਰ, ਟੱਬਰ ਦਾ ਖਿਆਲ ਛੱਡ ਦੇ, ਜੰਗਲ ਦੇ ਵਿੱਚ ਚਲੇ ਜਾ ਜੇ ਮੁਕਤ ਹੋਣਾ ਹੈ। ਇੱਕ ਤਾਂ ਉਹ ਲੋਕ ਸਨ ਵੀ ਜਿਹੜੇ ਘਰ ਬਾਰ ਹੀ ਛੁਡਾ ਦਿੰਦੇ ਸੀ ਅਤੇ ਸਿਰ ਵਿੱਚ ਸਵਾਹ ਪਾ ਦਿੰਦੇ ਅਤੇ ਕਹਿੰਦੇ ਵੀ ਇਕੱਲਾ ਯੋਗ ਕਮਾਓ ਵੀ ਬੰਦਗੀ ਕਰੋ ਰੱਬ ਨੂੰ ਮਿਲਣਾ ਹੈ। ਅਤੇ ਇੱਕ ਉਹ ਲੋਕ ਸਨ ਜਿਹੜੇ ਧਰਮ ਤੋਂ ਮੁਨਕਰ ਹੋਏ, ਉਹ ਕਹਿੰਦੇ ਵੀ ਬਸ ਗ੍ਰਿਸਤ ਦੇ ਜਿਹੜੇ ਨੇ ਆਹ ਜੱਗ ਮਿੱਠਾ ਅਗਲਾ ਕਿ ਡਿੱਠਾ, ਗ੍ਰਿਸਤ ਦੇ ਹੀ ਰਸ ਲਓ, ਟੱਬਰ ਹੀ ਸਾਰਾ ਕੁਝ ਹੈ, ਪਰਿਵਾਰ ਜੀ ਖੱਚਤ ਹੋਏ ਰਹੇ, ਵਿਸ਼ਿਆਂ ਜੀ ਖੱਚਤ ਹੋਏ ਰਹੇ, ਵਿਸ਼ਿਆਂ ਤੋਂ ਪਰੇ ਕਿਸੇ ਨੂੰ ਕੁਝ ਸੁੱਝਾ ਹੀ ਨਹੀਂ। ਜਾਂ ਤਾਂ ਬਿਲਕੁਲ ਲੋਕ ਟੱਬਰ ਪਿੱਛੇ ਖਰਾਬ ਹੋ ਗਏ ਜਾਂ ਬਿਲਕੁਲ ਧਰਮ ਦੇ ਨਾਂ 'ਤੇ ਖਰਾਬ ਹੋ ਗਏ, ਪਰ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਰਾਜ ਯੋਗ ਦੀ ਸਾਧ ਸੰਗਤ ਬਖਸ਼ਿਸ਼ ਕੀਤੀ, ਸਿੱਖਾਂ ਨੂੰ ਸਿੱਖੀ ਦਾ ਦਾਨ ਵੀ ਦਿੱਤਾ ਅਤੇ ਗ੍ਰਿਸਤ ਵਿੱਚ ਹੀ ਰੱਖਿਆ। ਕਹਿੰਦੇ ਘਰੇ ਹੀ ਰਹੋ ਭਾਈ, ਟੱਬਰ ਪਰਿਵਾਰ ਦੇ ਵਿੱਚ ਰਹੋ, ਇਹਨਾਂ ਦੇ ਵਿੱਚ ਰਹਿੰਦਿਆਂ ਹੋਇਆਂ ਨਿਰਾਕਾਰ ਦੇ ਨਾਲ ਜੁੜੋ, ਜਿਵੇਂ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਰਾਜ ਯੋਗ ਜਿਨ ਮਾਣਿਓ। ਰਾਜ ਤੋਂ ਭਾਵ ਲੈਣਾ ਗ੍ਰਿਸਤ ਦੇ ਵਿੱਚ ਰਹੇ ਅਤੇ ਯੋਗ ਤੋਂ ਭਾਵ ਲੈਣਾ ਵੀ ਨਿਰੰਕਾਰ ਦੇ ਨਾਲ ਜੁੜੇ ਰਹੇ, ਵੀ ਗ੍ਰਿਸਤ ਵੀ ਮਹਾਰਾਜ ਨੇ ਮਰਿਆਦਾ ਪੂਰੀ ਨਿਭਾਈ ਅਤੇ ਧਰਮ ਦਾ ਜੋ ਮਹਾਰਾਜ ਸਾਹਿਬ ਨੇ ਕਾਰਜ ਹੈ ਗੁਰੂ ਨਾਨਕ ਦੇਵ ਜੀ ਨੇ ਉਹ ਵੀ ਪੂਰਾ ਕੀਤਾ ਅਤੇ ਆਪਣੇ ਸਿੱਖਾਂ ਨੂੰ ਵੀ ਗ੍ਰਿਸਤ ਦੇ ਵਿੱਚ ਰੱਖ ਕੇ ਹੀ ਰਾਜ ਯੋਗ ਗ੍ਰਿਸਤ ਦੇ ਵਿੱਚ ਰਹਿੰਦਿਆਂ ਨਿਰੰਕਾਰੀ ਬਣਾ ਦਿੱਤਾ। ਰਾਜ ਨਾਮ ਗਿਆਨ ਪ੍ਰਕਾਸ਼ ਦਾ ਵੀ ਹੈ ਅਤੇ ਯੋਗ ਨਾਮ ਜੁੜਨ ਦਾ ਹੈ, ਜੋ ਪ੍ਰਕਾਸ਼ ਸਰੂਪ ਗਿਆਨ ਸਰੂਪ ਵਾਹਿਗੁਰੂ ਦੇ ਵਿੱਚ ਜਿਸ ਗੁਰੂ ਨਾਨਕ ਦੇਵ ਮਹਾਰਾਜ ਨੇ ਜੁੜਨ ਦਾ ਬ੍ਰਹਮਾਨੰਦ ਆਤਮਕ ਆਨੰਦ ਮਾਨਣਾ ਕੀਤਾ, ਉਸ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਗੁਣ ਕਵ ਕੱਲ ਜੀ ਕਹਿੰਦੇ ਨੇ ਗੁਰਸਿੱਖੋ ਹੇ ਭੱਟੋ ਗਾਓ, ਮੈਂ ਵੀ ਉਸ ਮਾਲਕ ਦੇ ਗੁਣ ਗਾਉਂਦਾ ਹਾਂ। ਇਸ ਤਰ੍ਹਾਂ ਸਾਧ ਸੰਗਤ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜਗਤ ਪਾਤਸ਼ਾਹ ਜਿਨ੍ਹਾਂ ਦੇ ਗੁਣਾਂ ਨੂੰ ਸਾਰੇ ਹੀ ਗਾਉਂਦੇ ਨੇ, ਸਵਈਏ ਜਦੋਂ ਪੜ੍ਹੀ ਉਹਦੇ ਵਿੱਚ ਸਭ ਗੁਰੂ ਨਾਨਕ ਦੇਵ ਸਾਹਿਬ ਦਾ ਜਸ ਕਰਦੇ ਦਰਸਾਏ ਹਨ। ਤਿੰਨਾਂ ਮਹਾਰਾਜ ਦੇ ਜੀਵਨ ਦੀ ਸਾਖੀ, ਸਾਧ ਸੰਗਤ ਮਹਾਰਾਜ ਦੇ ਪਰਿਵਾਰ ਬਾਰੇ ਸੰਖੇਪ ਜਾਣਕਾਰੀ, ਭਾਵੇਂ ਕਿ ਆਪਾਂ ਉਹ ਕਈ ਵਾਰਾਂ ਸੁਣਿਆ ਹੁੰਦਾ ਹੈ ਪਰ ਜਿੰਨਾ ਸੁਣੀਏ ਉਨਾ ਰਸ ਆਉਂਦਾ ਹੈ। ਇੱਕ ਦੁਨੀਆ ਦੇ ਪਦਾਰਥ ਨੇ ਪਹਿਲੀ ਵਾਰ ਖਾਈਏ ਬੜੇ ਸਵਾਦ ਲੱਗਦੇ, ਜਿਉਂ ਜਿਉਂ ਖਾਂਦੇ ਜਾਈਏ ਤਾਂ ਫਿੱਕੇ ਹੋ ਜਾਂਦੇ ਨੇ, ਉਹਨਾਂ ਦਾ ਸਵਾਦ ਮੁੱਕ ਜਾਂਦਾ ਹੈ, ਉਹਨਾਂ ਕਰਕੇ ਰੋਗ ਲੱਗ ਜਾਂਦੇ ਨੇ, ਫਿਰ ਤਾਂ ਡਾਕਟਰ ਵੀ ਕਹਿੰਦੇ ਵੀ ਬਸ ਕਰ ਹੁਣ। ਪਰ ਇੱਕ ਮਹਾਰਾਜ ਸਾਹਿਬ ਦਾ ਇਤਿਹਾਸ ਗੁਰਬਾਣੀ ਦਾ ਐਸਾ ਰਸ ਹੈ, ਇਹ ਜਿਉਂ ਜਿਉਂ ਆਪਾਂ ਇਹਨੂੰ ਛਕਦੇ ਹਾਂ ਪਹਿਲਾਂ ਭਾਵੇਂ ਰਸ ਘੱਟ ਆਵੇ, ਕੋਈ ਰੰਗੀਆਂ ਰੂਹਾਂ ਪਹਿਲੀ ਵਾਰ ਹੀ ਤਰ ਜਾਂਦੀਆਂ, ਸਹਿਜੇ ਸਹਿਜੇ ਰਸ ਵੱਧਦਾ ਹੀ ਹੈ।
ਸੋ ਗੁਰੂ ਨਾਨਕ ਦੇਵ ਮਹਾਰਾਜ ਜੀ ਕਿਉਂਕਿ ਆਦਿ ਨਿਰੰਜਨ ਹੈ, ਗੁਰੂ ਨਾਨਕ ਧਾਰ ਕੇ ਮੂਰਤ ਹੈ, ਜਗ ਆਇਓ ਲੋਕ ਸੁਣਿਓ, ਪਰ ਲੋਕ ਸੁਣਿਓ ਬਿਦ ਲੋਕ ਸੁਣਿਓ, ਸਭ ਦਰਸ਼ਨ ਪਾਇਓ ਸੰਗਤ ਪਾਰਿਓ ਤਾਰਨ ਕੋ ਗੁਰੂ ਨਾਨਕ ਸਾਹਿਬ ਜੀ ਪੰਥ ਚਲਾਇਓ। ਇਹ ਜਿੱਥੇ ਤੁਸੀਂ ਬੈਠੇ ਹੋ ਇਹ ਪੰਥ ਹੈ ਗੁਰੂ ਨਾਨਕ ਦੇਵ ਜੀ ਦਾ। ਪੰਥ ਕਹਿੰਦੇ ਨੇ ਰਸਤੇ ਨੂੰ, ਅੱਜ ਦੀ ਬੋਲੀ ਕਹਿ ਲਓ ਰੋਡ। ਇਹ ਮਹਾਰਾਜ ਸਾਹਿਬ ਜੀ ਨੇ, ਗੁਰੂ ਨਾਨਕ ਸਾਹਿਬ ਜੀ ਨੇ ਪੰਥ ਚਲਾਇਆ ਹੈ। ਵਾਹਿਗੁਰੂ ਗੁਰੂ ਨਾਨਕ ਸਾਹਿਬ ਜੀ ਧਾਰ ਕੇ ਮੂਰਤ ਹੈ, ਜਗ ਆਇਓ ਜੋ ਸੰਗਤ ਕਰਨੀ ਹੈ, ਭਗਤੀ ਕਰਨੀ ਹੈ, ਕੀਰਤਨ ਸੇਵਾ ਸਿਮਰਨ, ਇਹ ਸਾਧ ਸੰਗਤ ਜੀ ਗੁਰੂ ਨਾਨਕ ਦੇਵ ਮਹਾਰਾਜ ਦੇ ਪੰਥ ਰਸਤੇ ਮਾਰਗ 'ਤੇ ਚੱਲਣਾ ਹੈ, ਜੋ ਮਾਰਗ ਪਰਮੇਸ਼ੁਰ ਦੇ ਸੱਚ ਦੇ ਖੰਡ ਵਿੱਚ ਹਿੱਸੇ ਵਿੱਚ ਲੈ ਕੇ ਜਾਂਦਾ ਹੈ। ਰਹੋ ਵਿਚਾਰ, ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਦਾ ਜੱਦੀ ਨਗਰ ਚੋਲਾ ਸਾਹਿਬ ਅਤੇ ਖਡੂਰ ਸਾਹਿਬ ਨਗਰਾਂ ਦੇ ਵਿਚਾਲੇ ਚੋਲਾ ਸਾਹਿਬ ਵਾਲੇ ਪਾਸੇ ਤੋਂ 6 ਕਿਲੋਮੀਟਰ ਦੇ ਕਰੀਬ ਹੈ। ਮਹਾਰਾਜ ਦਾ ਪਿੰਡ ਜੱਦੀ ਨਗਰ ਪੱਠੇਵਿੰਡ ਨਗਰ ਹੈ, ਉਦੋਂ ਨਾਮ ਪੱਠੇਵਿੰਡ ਸੀ, ਬਾਅਦ ਵਿੱਚ ਬਦਲ ਕੇ ਉਸ ਨਾਮ ਦਾ ਹੁਣ ਲੁਹਾਰ, ਅਤੇ ਜਿੱਥੇ ਗੁਰੂ ਨਾਨਕ ਦੇਵ ਮਹਾਰਾਜ ਜੀ ਨੇ ਚਰਨ ਪਾਏ ਸਨ ਉਹ ਸਥਾਨ ਦਾ ਨਾਮ ਡੇਰਾ ਸਾਹਿਬ ਹੈ। ਕਿਉਂਕਿ ਉਹ ਸਾਖੀ ਇਵੇਂ ਹੋਈ ਵੀ ਗੁਰੂ ਨਾਨਕ ਦੇਵ ਜੀ ਆਪਣੇ ਨਗਰ ਆਏ ਇੱਕ ਵਾਰਾਂ, ਅਤੇ ਮਹਾਰਾਜ ਸਾਹਿਬ ਜੀ ਜੋ ਜੱਦੀ ਜਾਇਦਾਦ ਸੀ ਉਹ ਸ਼ਰੀਕਾਂ ਨੇ ਮੱਲ ਲਈ, ਅਤੇ ਸਤਿਗੁਰੂ ਨਗਰ 'ਚ ਆਏ, ਉਹਨਾਂ ਨੇ ਉੱਥੇ ਠਹਿਰਨਾ ਦਿੱਤਾ, ਕਹਿੰਦੇ ਤੁਸੀਂ ਚਲੇ ਜਾਓ, ਤੁਹਾਡਾ ਇੱਥੇ ਹੁਣ ਕੁਝ ਨਹੀਂ ਹੈ। ਅਤੇ ਮਹਾਰਾਜ ਕਹਿੰਦੇ ਵੀ ਅਸੀਂ 2 ਦਿਨ ਇੱਥੇ ਰਹਿਣਾ ਹੈ, ਕਹਿੰਦੇ ਨਹੀਂ 2 ਦਿਨ ਰਹੇ ਤਾਂ ਤੁਸੀਂ ਲੋਕਾਂ ਨਾਲ ਪਿਆਰ ਪਾ ਲਓਗੇ, ਫਿਰ ਹਿੱਸਾ ਮੰਗੋਗੇ, ਸਾਰੇ ਆਖਣਗੇ ਵੀ ਦੋ ਵੀ ਇਹਨਾਂ ਦਾ ਹਿੱਸਾ। ਸਤਿਗੁਰੂ ਉਹ ਨਗਰ ਤੋਂ ਉੱਠ ਕੇ ਥੋੜ੍ਹਾ ਬਾਹਰ ਬਾਹਰ ਆ ਕੇ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਪੜਾਅ ਕੀਤਾ, ਉੱਥੇ ਹੁਣ ਗੁਰਦੁਆਰਾ ਡੇਰਾ ਸਾਹਿਬ ਸੁਭਾਏ ਮਾਨ ਹੈ। ਉੱਥੇ ਮਹਾਰਾਜ ਨੇ ਕੀਰਤਨ ਦੀ ਧੁਨੀ ਜਿਹੜੀ ਹੈ ਉਹ ਉਠਾਈ। ਉਹ ਨਗਰ ਜਿਹੜਾ ਹੈ ਗੁਰੂ ਨਾਨਕ ਸਾਹਿਬ ਦੇ ਨਾਮ ਨਾਲ ਹੀ ਹੁਣ ਜਾਣਿਆ ਜਾਂਦਾ ਹੈ, ਭਾਵੇਂ ਕਿ ਉਹ ਪੱਠੇਵਿੰਡ ਨਗਰ ਦਾ ਨਾਮ ਹੀ ਬਦਲ ਕੇ ਲੁਹਾਰ ਜਾਂ ਡੇਰਾ ਸਾਹਿਬ ਕਰਕੇ ਹੀ ਜ਼ਿਆਦਾ ਜਾਣਦੇ ਨੇ। ਇੱਥੋਂ ਮਹਾਰਾਜ ਸਾਹਿਬ ਦੇ ਬਜ਼ੁਰਗ ਨੌਕਰੀ ਮਿਲੀ ਰਾਏ ਬਲਾਰ ਕੋਲ, ਜਿਵੇਂ ਹੁਣ ਇਹ ਚੰਡੀਗੜ੍ਹ ਮੋਹਾਲੀ ਸ਼ਹਿਰ ਹੈ, ਬੜੇ ਦੂਰ ਦੂਰ ਥਾਵਾਂ ਤੋਂ ਜਿਨ੍ਹਾਂ ਨੂੰ ਨੌਕਰੀ ਮਿਲੀ ਪਰਿਵਾਰਾਂ ਦੇ ਸਹਿਤ ਆ ਗਏ, ਇੱਥੇ ਹੀ ਵੱਸ ਗਏ, ਕਈ 50 ਸਾਲ, ਕੋਈ 30 ਸਾਲ, ਕੋਈ 10 ਸਾਲ, ਇਵੇਂ ਆ ਕੇ ਇੰਨੇ ਸਾਲ ਪਹਿਲਾਂ ਨਗਰਾਂ ਤੋਂ ਜਿਵੇਂ ਇੱਥੇ ਵੱਸ ਜਾਂਦੇ, ਇਵੇਂ ਮਹਾਰਾਜ ਸਾਹਿਬ ਜੀ ਦੇ ਜੋ ਬਜ਼ੁਰਗ ਸਨ ਉਹ ਸਾਧ ਸੰਗਤ ਰਾਏ ਭੋਏ ਦੀ ਤਲਵੰਡੀ ਦੇ ਵਿੱਚ ਜਾ ਕੇ ਵੱਸ ਗਏ। ਰਾਏ ਭੋਏ ਦੀ ਤਲਵੰਡੀ ਦੇ ਵਿੱਚ, ਰਾਏ ਭੋਏ ਦੇ ਪਾਸ ਬਾਬਾ ਕਲਿਆਣ ਚੰਦ ਜੀ, ਜਿਨ੍ਹਾਂ ਨੂੰ ਮਹਿਤਾ ਕਾਲੂ ਜੀ ਕਹਿੰਦੇ ਹਨ, ਉਹ ਪਟਵਾਰ ਦਾ ਕੰਮ ਕਰਦੇ ਸਨ। ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਦਾ ਪ੍ਰਕਾਸ਼ 1526 ਬਿਕਰਮੀ ਕੱਤਕ ਸੁਦੀ ਪੂਰਨਮਾਸੀ ਨੂੰ 1469 19 ਨਵੰਬਰ ਦਿਨ ਬੁੱਧਵਾਰ ਨੂੰ ਰਾਏ ਭੋਏ ਦੀ ਤਲਵੰਡੀ ਹੋਇਆ। ਮਹਾਰਾਜ ਸਾਹਿਬ ਜੀ ਦੇ ਪਿਤਾ ਦਾ ਨਾਮ ਬਾਬਾ ਕਲਿਆਣ ਚੰਦ, ਮਾਤਾ ਜੀ ਦਾ ਨਾਮ ਮਾਤਾ ਤ੍ਰਿਪਤਾ ਜੀ, ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਦੇ ਚਾਚਾ ਲਾਲ ਚੰਦ, ਜਿਨ੍ਹਾਂ ਨੂੰ ਲਾਲੂ ਜੀ ਕਹਿੰਦੇ ਸਨ, ਅਤੇ ਦਾਦਕਿਆਂ ਦੇ ਵਿੱਚੋਂ ਦਾਦਾ ਬਾਬਾ ਸ਼ਿਵ ਰਾਮ ਜੀ, ਮਹਾਰਾਜ ਸਾਹਿਬ ਜੀ ਦੇ ਦਾਦੀ ਜੀ ਦਾ ਨਾਮ ਇਤਿਹਾਸ ਵਿੱਚ ਮਾਤਾ ਬਨਾਰਸੀ ਜੀ ਲਿਖਿਆ ਹੈ, ਪੜਦਾਦਾ ਕਲਪਤ ਰਾਏ ਜੀ, ਇਹ ਗੁਰੂ ਨਾਨਕ ਸਾਹਿਬ ਜੀ ਦੇ ਦਾਦਕਿਆਂ ਦਾ ਨਾਮ ਇਹਨਾਂ ਕੁ ਇਤਿਹਾਸ ਵਿੱਚੋਂ ਮਿਲਦਾ ਹੈ। ਕਲਪਤ ਰਾਏ ਜੀ ਪੜਦਾਦਾ ਸਨ ਮਹਾਰਾਜ ਸਾਹਿਬ ਜੀ ਦੇ, ਫਿਰ 5 ਵਰੇ ਵੱਡੇ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਜੀ ਦੇ ਭੈਣ ਜੀ, ਜਿਨ੍ਹਾਂ ਦਾ ਜਨਮ ਨਾਨਕੇ ਨਗਰ ਦੇ ਵਿੱਚ 1521 3 ਵਿਸਾਖ ਨੂੰ ਹੋਇਆ। ਬੇਬੇ ਨਾਨਕੀ ਜੀ 5 ਸਾਲ 7 ਕੁ ਮਹੀਨੇ ਗੁਰੂ ਨਾਨਕ ਦੇਵ ਸਾਹਿਬ ਤੋਂ ਉਮਰ ਵਿੱਚ ਵੱਡੇ ਸਨ। ਅਤੇ ਚਾਹਲ ਨਗਰ ਮਹਾਰਾਜ ਦੇ ਨਾਨਕੇ ਹੁਣ ਦੱਸਦੇ ਨੇ ਜਿਹੜੇ ਉੱਥੇ ਗੁਰਮੁਖ ਗਏ ਹੈ ਵੀ ਲਾਹੌਰ ਸ਼ਹਿਰ ਦਾ ਜਿੱਥੇ ਏਅਰਪੋਰਟ ਬਣਿਆ ਹੈ ਉਹਦੇ ਬਿਲਕੁਲ ਲਾਗੇ ਹੀ ਗੁਰੂ ਨਾਨਕ ਸਾਹਿਬ ਜੀ ਦਾ ਨਾਨਕਾ ਨਗਰ, ਮਾਤਾ ਤ੍ਰਿਪਤਾ ਜੀ ਦਾ ਪੇਕਾ ਨਗਰ, ਉਹ ਚਾਹਲ ਨਗਰ ਹੈ। ਸਤਿਗੁਰੂ ਮਹਾਰਾਜ ਜੀ ਦੇ ਨਾਨਾ ਜੀ ਦਾ ਨਾਮ ਬਾਬਾ ਰਾਮਾ ਜੀ, ਨਾਨੀ ਜੀ, ਮਾਈ ਭਰਾਈ ਜੀ ਅਤੇ ਮਾਮਾ ਕ੍ਰਿਸ਼ਨਾ ਜੀ ਇਤਿਹਾਸ ਦੇ ਵਿੱਚੋਂ ਸਾਨੂੰ ਦਰਸ਼ਨ ਹੁੰਦੇ ਨੇ। ਫਿਰ ਮਾਤਾ ਵਾਹਿਗੁਰੂ ਇਹ ਬੇਬੇ ਨਾਨਕੀ ਜੀ ਜਿੱਥੇ ਸੁਲਤਾਨਪੁਰ ਲੋਧੀ ਵਿਆਹੇ ਗਏ, ਉਹਨਾਂ ਦੇ ਘਰੋਂ
ਜੋ ਪਤੀ ਦੇਵ ਸੰਤਨਾ ਦੇ ਬਾਬਾ ਜੈ ਰਾਮ ਜਿਨ੍ਹਾਂ ਨੂੰ ਇਤਿਹਾਸ ਵਿੱਚ ਜੈ ਰਾਮ ਲਿਖਿਆ ਅਤੇ ਸਿੱਖ ਇਤਿਹਾਸ ਵਿੱਚ ਭਾਈਆ ਜੈ ਰਾਮ ਕਰਕੇ ਉਹਨਾਂ ਦਾ ਨਾਮ ਪੈ ਗਿਆ ਕਿਉਂਕਿ ਮਹਾਰਾਜ ਦੇ ਭਾਈਆ ਜੀ ਲੱਗਦੇ ਸਨ, ਸਾਰੇ ਭਾਈਆ ਜੈ ਰਾਮ ਜੀ ਕਹਿਣ ਲੱਗ ਪਏ। ਅਤੇ ਬਾਬਾ ਜੈ ਰਾਮ ਜੀ ਦੇ ਪਿਤਾ ਦਾ ਨਾਮ ਇਤਿਹਾਸ ਦੇ ਵਿੱਚ ਪਰਮਾਨੰਦ ਜੀ ਲਿਖਿਆ ਹੈ। ਫਿਰ ਮਹਾਰਾਜ ਸਾਹਿਬ ਜੀ ਦੇ ਆਨੰਦ ਕਾਰਜ ਸਾਧ ਸੰਗਤ ਬਟਾਲਾ ਨਗਰ ਪੱਖੋ ਕੇ ਰੰਧਾਵੇ, ਕਿਉਂਕਿ ਪੱਖੋ ਕੇ ਰੰਧਾਵੇ ਜਿਹੜੇ ਨਗਰ ਉੱਥਾਂ ਦੇ ਮਹਾਰਾਜ ਸਾਹਿਬ ਦੇ ਸਹੁਰੇ ਪਟਵਾਰੀ ਲੱਗੇ ਸਨ। ਪਟਵਾਰ ਦਾ ਕੰਮ ਸਾਰਾ ਪੱਖੋ ਕੇ ਰੰਧਾਵਿਆਂ ਦਾ ਮਹਾਰਾਜ ਸਾਹਿਬ ਜੀ ਦੇ ਸਹੁਰੇ ਪਰਿਵਾਰ ਦੇ ਕੋਲ ਸੀ। ਉੱਥੋਂ ਦੇ ਰਹਿਣ ਵਾਲੇ ਮਾਤਾ ਸੁਲੱਖਣੀ ਜੀ ਦੇ ਨਾਲ ਸਤਿਗੁਰੂ ਮਹਾਰਾਜ ਦੇ ਆਨੰਦ ਕਾਰਜ ਹੋਏ। ਇੱਥੋਂ ਹੀ ਮਹਾਰਾਜ ਨੇ ਚਾਰ ਲਾਵਾਂ ਦੀ ਮਰਿਆਦਾ ਇੱਕ ਓਅੰਕਾਰ ਤੋਂ ਲੈ ਕੇ ਨਾਨਕ ਹੋਸੀ ਪੀ ਸੱਚ ਤਿਕਰ ਮੂਲ ਮੰਤਰ ਲਿਖ ਕੇ ਚੌਂਕੀ 'ਤੇ ਰੱਖ ਕੇ ਚਾਰ ਲਾਵਾਂ ਮਹਾਰਾਜ ਗੁਰੂ ਨਾਨਕ ਦੇਵ ਸਾਹਿਬ ਜੀ ਨੇ ਲਈਆਂ ਅਤੇ ਸਿੱਖਾਂ ਦੇ ਵਿੱਚ ਸੱਤ ਲਾਵਾਂ ਦੀ ਅੱਗ ਦੇ ਦੁਆਲੇ ਫੇਰੇ ਲੈਣ ਦੀ ਪ੍ਰਥਾ ਖਤਮ ਕਰਕੇ ਮਰਿਆਦਾ ਇਹ ਆਰੰਭ ਕੀਤੀ। ਗੁਰੂ ਨਾਨਕ ਦੇਵ ਸਾਹਿਬ ਜੀ ਨੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਸਹੁਰਾ ਬਾਬਾ ਮੂਲ ਚੰਦ ਜੀ, ਸੱਸ ਮਾਤਾ ਚੰਦੋ ਰਾਣੀ ਜੀ, ਸਾਧ ਸੰਗਤ ਇਹ ਮਹਾਰਾਜ ਸਾਹਿਬ ਦੇ ਪਰਿਵਾਰ ਦੇ ਜਿਹੜੇ ਨੇੜਲੇ ਰਿਸ਼ਤੇਦਾਰੀਆਂ, ਫਿਰ ਮਹਾਰਾਜ ਦੇ ਦੋ ਸਾਹਿਬਜ਼ਾਦੇ ਬਾਬਾ ਸ਼੍ਰੀ ਚੰਦ ਜੀ ਵੱਡੇ, ਬਾਬਾ ਲਖਮੀ ਦਾਸ ਜੀ ਛੋਟੇ ਸਨ, ਅਤੇ ਗੁਰੂ ਨਾਨਕ ਦੇਵ ਮਹਾਰਾਜ ਜੀ ਦੇ ਪੋਤਰੇ ਦਾ ਨਾਮ ਬਾਬਾ ਧਰਮ ਚੰਦ ਜੀ, ਜੋ ਬਾਬਾ ਧਰਮ ਚੰਦ ਜੀ ਬਾਅਦ ਵਿੱਚ ਜਿੱਥੇ ਡੇਰਾ ਸਾਹਿਬ ਕਰਤਾਰਪੁਰ ਸਾਹਿਬ ਦੇ ਨੇੜੇ ਹੈ ਉਹ ਡੇਰਾ ਸਾਹਿਬ ਉੱਥੇ ਹੀ ਬਰਾਜ ਗਏ, ਉੱਥੇ ਹੀ ਉਹਨਾਂ ਦਾ ਪਰਿਵਾਰ ਲੰਮਾ ਸਮਾਂ ਰਹਿੰਦਾ ਰਿਹਾ। ਇਹ ਮਹਾਰਾਜ ਦੇ ਪਰਿਵਾਰ ਦੇ ਨੇੜਿਓਂ ਇਤਿਹਾਸ ਦੇ ਵਿੱਚ ਸੰਖੇਪ ਰੂਪ ਵਿੱਚ ਦਰਸ਼ਨ ਹਨ। ਫਿਰ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਸੱਚੇ ਪਾਤਸ਼ਾਹ ਸਤਿਗੁਰਾਂ ਨੇ ਚਾਰ ਵੱਡੀਆਂ ਉਦਾਸੀਆਂ ਕੀਤੀਆਂ, ਇੱਕ ਛੋਟੀ ਉਦਾਸੀ ਕੀਤੀ ਹੈ ਮਹਾਰਾਜ ਸਾਹਿਬ ਜੀ ਨੇ, ਕਿਉਂਕਿ ਚਾਰ ਹੀ ਪ੍ਰਸਿੱਧ ਨੇ, ਉਹ ਪੰਜ ਨੇ। ਚਾਰ ਤਾਂ ਦੂਰ ਦੇਸ਼ਾਂ ਦੇ ਵਿੱਚ ਸਾਹਿਬ ਜੀ ਗਏ, ਅਰਬ ਤੀਕਰ, ਦੱਖਣ ਤੀਕਰ, ਪੂਰਬ ਵਿੱਚ, ਅਤੇ ਜੋ ਮਹਾਰਾਜ ਸਾਹਿਬ ਜੀ ਨੇੜੇ ਤੇੜੇ ਜਾ ਕੇ ਥੋੜ੍ਹਾ ਥੋੜ੍ਹਾ ਸਮਾਂ ਪ੍ਰਚਾਰ ਕਰਦੇ ਰਹੇ ਉਹਨੂੰ ਛੋਟੀ ਉਦਾਸੀ ਕਹਿ ਦਿੰਦੇ ਹਨ। ਅਤੇ ਸਾਧ ਸੰਗਤ ਜੀ, ਗੁਰੂ ਨਾਨਕ ਦੇਵ ਸਾਹਿਬ ਜੀ ਦੇ ਜੀਵਨ ਵਿੱਚ ਸਭ ਤੋਂ ਵਿਲੱਖਣ ਬਾਤ ਇਹ ਹੈ ਵੀ ਸਤਿਗੁਰੂ ਮਹਾਰਾਜ ਸਾਹਿਬ ਜੀ ਦਾ ਜੋ ਪ੍ਰਚਾਰ ਦਾ ਢੰਗ ਸੀ ਨਾ, ਉਹ ਬੜਾ ਨਿਰਾਲਾ। ਮਹਾਰਾਜ ਦਾ ਪ੍ਰਚਾਰ ਆਪਣੇ ਆਪ ਖਿੱਚਦਾ ਸੀ ਸਾਰਿਆਂ ਨੂੰ। ਫਿਰ ਵੇਖੋ ਮਹਾਰਾਜ ਸਾਹਿਬ ਜਿੰਨੇ ਵੀ ਜਿੱਥੇ ਵੀ ਗਏ ਹਨ, ਜੇ ਮਹਾਰਾਜ ਮੱਕੇ ਕਾਬੇ ਗਏ ਨੇ ਉੱਥੇ ਵੀ ਜਦੋਂ ਮੁਸਲਮਾਨਾਂ ਦਾ ਉਹ ਤਿਉਹਾਰ ਹੁੰਦਾ ਹੈ ਉਹਨਾਂ ਦਿਨਾਂ ਵਿੱਚ ਗਏ, ਜੇ ਹਿੰਦੂਆਂ ਦੇ ਅਸਥਾਨਾਂ 'ਤੇ ਗਏ, ਜਦੋਂ ਤਿਉਹਾਰ ਹੁੰਦੇ ਸਨ ਤਿਉਹਾਰਾਂ ਦੇ ਦਿਨ ਮਹਾਰਾਜ ਨੇ ਚੁਣੇ। ਉਹਦਾ ਕਾਰਨ ਇਹ ਸੀ ਵੀ ਉਦੋਂ ਲੋਕ ਇਕੱਤਰ ਬਹੁਤ ਹੁੰਦੇ ਨੇ ਅਤੇ ਹਰ ਇੱਕ ਤਿਉਹਾਰ ਦੇ ਉੱਤੇ ਜਾ ਕਰਕੇ ਸਾਹਿਬ ਜੀ ਨਿਰਾਕਾਰ ਅਕਾਲ ਪੁਰਖ ਨਾਲ ਸਿੱਖਾਂ ਨੂੰ ਜੋੜਦੇ ਸਨ। ਇੱਥੇ ਇਹ ਗੱਲ ਕਹਿਣੀ ਵੀ ਜਿਹੜੀ ਜੋ ਅਯੋਗ ਨਹੀਂ ਹੋਵੇਗੀ ਵੀ ਜਿਵੇਂ ਹੁਣ ਇਹ ਦੀਪਮਾਲਾ ਦਾ ਬੰਦੀ ਛੋੜ ਦਾ ਜੋੜ ਮੇਲਾ ਲੰਘ ਕੇ ਗਿਆ ਹੈ, ਬੜੇ ਸਾਡੇ ਸਿੱਖ ਜਿਹੜੇ ਹਨ ਇਹ ਰੌਲਾ ਪਾਉਂਦੇ ਨੇ, ਕਹਿੰਦੇ ਵੀ ਸਾਡਾ ਇਹ ਦਿਨ ਦੇ ਨਾਲ ਸੰਬੰਧ ਕੋਈ ਨਹੀਂ। ਕੁਝ ਇਤਿਹਾਸਕਾਰ ਕਹਿੰਦੇ ਨੇ ਵੀ ਮਹਾਰਾਜ ਆਈ ਇਸ ਦਿਨ ਸਨ। ਦੋਵਾਂ ਚੀਜ਼ਾਂ ਨੂੰ ਜੇ ਅਸੀਂ ਲਾਂਭੇ ਵੀ ਰੱਖ ਦਈਏ ਤਾਂ ਗੁਰੂ ਨਾਨਕ ਸਾਹਿਬ ਵੱਲ ਵੇਖੀਏ ਵੀ ਪਾਤਸ਼ਾਹ ਦਾ ਕਿਹੜਾ ਹਰਿਦੁਆਰ ਨਾਲ ਕੋਈ ਸੰਬੰਧ ਸੀ, ਜਾਂ ਮੱਕੇ ਕਾਬੇ ਨਾਲ ਗੁਰੂ ਨਾਨਕ ਦੇਵ ਸਾਹਿਬ ਦਾ ਕੋਈ ਰਿਸ਼ਤੇਦਾਰੀ ਸੀ। ਸਾਹਿਬ ਗਏ ਨੇ, ਉਹ ਦਿਨਾਂ ਨੂੰ ਤਿਉਹਾਰਾਂ ਨੂੰ ਵਰਤੋਂ ਕਿਵੇਂ ਲਿਆਉਣਾ ਹੈ ਉਹ ਮੁੱਦਾ ਹੈ। ਵੀ ਭਾਵੇਂ ਮੰਨ ਲਓ ਸਾਡਾ ਸੰਬੰਧ ਕੋਈ ਨਾ ਹੋਵੇ, ਪਰ ਵੇਖੋ ਵੀ ਜੇ ਬਹੁਤੇ ਲੋਕ ਉਤਸ਼ਾਹਿਤ ਹੋ ਕੇ ਹੋਰਾਂ ਦੇ ਤਿਉਹਾਰਾਂ ਵੱਲ ਜਾ ਰਹੇ ਨੇ ਤਾਂ ਅਸੀਂ ਆਪਣਾ ਫਿਰ ਬੰਦੀ ਛੋੜ ਕਿਉਂ ਨਾ ਮਨਾਈਏ। ਫਿਰ ਇਹ ਪ੍ਰੇਰਣਾ ਦਿਓ ਵੀ ਜੇ ਸਿੱਖ ਨੇ ਮਨਾਉਣਾ ਹੈ ਤਾਂ ਬੰਦੀ ਛੋੜ ਦਿਵਸ ਮਨਾਓ, ਗੁਰੂ ਮਹਾਰਾਜ ਦੇ ਦਰ 'ਤੇ ਕਥਾ ਕੀਰਤਨ ਦੇ ਵਿੱਚ ਹਾਜ਼ਰੀਆਂ ਭਰੋ। ਭਾਵੇਂ ਉਹ ਹੋਲੀ ਹੋਵੇ, ਕੋਈ ਵੀ ਤਿਉਹਾਰ ਹੈ ਉਹਨੂੰ ਗੁਰੂ ਨਾਨਕ ਦੇਵ ਸਾਹਿਬ ਕੋਲੋਂ ਸਿੱਖੀਏ ਵੀ ਉਹਦੀ ਵਰਤੋਂ ਕਿਵੇਂ ਕਰਨੀ। ਬਾਰਾਂਮਾਂਹ ਕਿਹੜਾ ਪਹਿਲਾਂ ਕਿਸੇ ਨੇ ਲਿਖੇ ਨਹੀਂ ਸੀ? ਪਹਿਲਾਂ ਵੀ ਤਾਂ ਕਈਆਂ ਨੇ ਲਿਖੇ ਸੀ ਨਾ ਬਾਰਾਂਮਾਂਹ, ਪਰ ਗੁਰੂ ਸਾਹਿਬ ਨੇ ਲਿਖੇ ਤਾਂ ਸਤਿਗੁਰਾਂ ਨੇ ਹਰ ਮਹੀਨੇ ਦੁਆਰਾ ਪਰਮੇਸ਼ੁਰ ਨਾਲ ਜੁੜਨ ਦਾ ਉਪਦੇਸ਼ ਦਿੱਤਾ। ਅਤੇ ਫਿਰ ਸੰਗਰਾਂਦ ਅਸੀਂ ਮਨਾਵਾਂਗੇ, ਸੰਗਰਾਂਦ 'ਤੇ ਆਵਾਂਗੇ ਅਤੇ ਉਹ 'ਚ ਵੀ ਨਹੀਂ ਕੋਈ ਪਾਪ। ਭਾਵ ਇਹ ਆ ਵੀ ਅਸੀਂ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਕੋਲੋਂ ਸਿੱਖਿਆ ਹੀ ਨਹੀਂ ਵੀ ਇਹ ਸਮੇਂ ਦੀ ਵਰਤੋਂ ਕਰਕੇ ਕਿਵੇਂ ਗੁਰਮਤ ਦਾ ਪ੍ਰਚਾਰ ਕਰਨਾ ਹੈ। ਅਸੀਂ ਤਾਂ ਆਪਣੇ ਗੁਰੂ ਘਰਾਂ 'ਚ ਹੀ ਜੁੜਨਾ, ਸਤਿਗੁਰੂ ਤਾਂ ਦੂਸਰਿਆਂ ਦੇ ਮੰਦਰਾਂ ਵਿੱਚ ਜਾ ਕੇ ਸਿੱਖੀ ਦਾ ਪ੍ਰਚਾਰ ਕਰ ਆਏ। ਸਤਿਗੁਰੂ ਤਾਂ ਉਸ ਕੱਟੜ ਸਾਧ ਸੰਗਤ ਅਸਥਾਨ ਜਿੱਥੇ ਹੁਣ ਕੋਈ ਗੈਰ ਮੁਸਲਿਮ ਜਾ ਹੀ ਨਹੀਂ ਸਕਦਾ ਉੱਥੇ ਜਾ ਕੇ ਸਿੱਖੀ ਦਾ ਪ੍ਰਚਾਰ ਕਰ ਆਏ। ਜਿਹੜੇ ਸ਼ਿਵ ਯੋਗੀ ਹਨ
ਜਿਨ੍ਹਾਂ ਜੋਗੀਆਂ ਵਰਗੀ ਕੋਈ ਕਮਾਈ ਨਹੀਂ ਕਰ ਸਕਦਾ ਉਹਨਾਂ ਨੂੰ ਮਹਾਰਾਜ ਸਾਹਿਬ ਨੇ ਆਪਣੇ ਚਰਨਾਂ 'ਤੇ ਝੁਕਾਇਆ। ਸੋ ਕਹਿਣ ਤੋਂ ਭਾਵ ਹੈ ਵੀ ਸਮੇਂ ਦੀ ਵਰਤੋਂ ਕਿਵੇਂ ਕਰਨੀ ਗੁਰਮਤਿ ਪ੍ਰਚਾਰ ਵਾਸਤੇ ਗੁਰੂ ਨਾਨਕ ਦੇਵ ਸਾਹਿਬ ਜੀ ਦੇ ਜੀਵਨ 'ਚੋਂ ਸਿੱਖਣੀ ਚਾਹੀਦੀ ਹੈ। ਆਪਾਂ ਸਾਖੀ ਤਾਂ ਸੁਣੀ ਹੈ ਵੀ ਜਦ ਮਹਾਰਾਜ ਸਾਹਿਬ ਜੀ ਗਏ ਹਰਿਦੁਆਰ ਅਤੇ ਸਾਰੇ ਉੱਥੇ ਸਾਧ ਸੰਗਤ ਗ੍ਰਹਿਣ ਦੇ ਸਮੇਂ ਪਿੱਤਰਾਂ ਨੂੰ ਪਾਣੀ ਦੇ ਰਹੇ ਸਨ, ਮਹਾਰਾਜ ਨੇ ਉਹਨਾਂ ਨੂੰ ਰੋਕਿਆ ਥੋੜ੍ਹਾ ਜਾ ਕੇ ਵੀ ਤੁਸੀਂ ਗਲਤ ਕਰ ਰਹੇ ਹੋ, ਜਾਂ ਇਹ ਆਖਿਆ ਵੀ ਇਹ ਮਨਮਤ ਹੈ ਗੁਰਮਤ ਨਹੀਂ, ਜਿਵੇਂ ਸਾਡੇ ਸਾਰਾ ਸਾਲ ਚੁੱਪ ਰਹਿਣਗੇ, ਜਿੱਦਣ ਕੋਈ ਮਨਮਤੀਆਂ ਦਾ ਤਿਉਹਾਰ ਹੋਵੇ ਉੱਦਣ ਰੌਲਾ ਪਾਉਂਦੇ, ਵੀ ਪਹਿਲਾਂ ਸੰਗਤਾਂ ਨੂੰ ਪਰੇਰੋ, ਸਾਰਾ ਸਾਲ ਪਰੇਰੋ, ਇੱਕੇ ਦਿਨ ਸਾਧ ਸੰਗਤ ਢੋਲ ਵਜਾਇਆ ਕੁਝ ਨਹੀਂ ਹੁੰਦਾ, ਜਿਵੇਂ ਕਰਵਾ ਚੌਥ ਆ ਗਿਆ ਇੱਕ ਦਿਨ ਹੀ ਰੌਲਾ ਪਾ ਦਿੰਦੇ ਆ, ਤੁਸੀਂ 20 ਦਿਨ ਮਹੀਨਾ 2 ਮਹੀਨੇ ਪਹਿਲਾਂ ਪਰੇਰੋ ਨਾ ਆਪਣਿਆਂ ਨੂੰ ਵੀ ਇੱਧਰ ਨਾ ਜਾਓ, ਜਿਹੜਾ ਹੁਣ ਤਿਆਰ ਹੀ ਹੋ ਗਿਆ ਏ, ਜਿਹਨੇ ਵਰਤ ਰੱਖ ਹੀ ਲਿਆ ਉਹ ਤੁਹਾਡੇ ਕਹਿਣ ਨਾਲ ਮੌਕੇ ਦੇ ਨਹੀਂ ਹੱਟਣ ਲੱਗਾ, ਉਹਨੂੰ ਰੱਖਣ ਤੋਂ ਪਹਿਲਾਂ ਹਟਾ ਦਿਉ। ਜੇ ਕੋਈ ਆਪਣੇ ਪਿੱਤਰਾਂ ਦੇ ਸ਼ਰਾਧ ਕਰਾਉਂਦਾ ਏ ਮੌਕੇ ਦੇ ਕਹੋ ਨਹੀਂ ਹਟੂਗਾ, ਉਹਨੂੰ ਮਹੀਨਾ 20 ਦਿਨ ਪਹਿਲਾਂ ਬੇਨਤੀਆਂ ਕਰ ਕਰਕੇ ਪ੍ਰੇਰਣਾ ਦਿਉ, ਫਿਰ ਉਹ ਹਟ ਜਾਵੇਗਾ। ਸੋ ਕਹਿਣ ਤੋਂ ਭਾਵ ਹੈ ਵੀ ਕੋਈ ਵੀ ਕਾਰਜ ਹੈ ਉਹਨੂੰ ਜੁਗਤੀ ਨਾ ਕਰਨਾ। ਇਹ ਗੁਰੂ ਨਾਨਕ ਦੇਵ ਮਹਾਰਾਜ ਸਾਹਿਬ ਨੇ ਕਿਸੇ ਨੂੰ ਨਹੀਂ ਕਿਹਾ ਵੀ ਪਾਣੀ ਨਾ ਸੁੱਟੋ, ਕਿੱਥੇ ਸਮਝਣਾ ਸੀ ਕਿਸੇ ਨੇ। ਮਹਾਰਾਜ ਸਾਹਿਬ ਇੱਧਰ ਨੂੰ ਕਰਤਾਰਪੁਰ ਸਾਹਿਬ ਵੱਲ ਨੂੰ ਪਾਣੀ ਸੁੱਟਣ ਲੱਗ ਪਏ, ਲੋਕ ਹੱਸਣ ਲੱਗ ਪਏ, ਕੁਝ ਕਹਿਣ ਲੱਗੇ ਵੀ ਇਹ ਕੋਈ ਝੱਲਾ ਜਾਪਦਾ ਹੈ, ਅਤੇ ਕੁਝ ਨੇ ਵਿਚਾਰ ਕੀਤੀ ਵੀ ਇਹ ਕੋਈ ਤੁਰਕ ਜਾਪਦਾ ਵੀ ਜਿਹੜਾ ਮਰਿਆਦਾ ਦੇ ਉਲਟ ਚੱਲ ਰਿਹਾ। ਪੁੱਛ ਲਿਆ, ਕਹਿਣ ਲੱਗੇ ਵੀ ਤੁਸੀਂ ਪਾਣੀ ਕਿੱਧਰ ਨੂੰ ਝੱਟ ਰਹੇ ਹੋ। ਗੁਰੂ ਨਾਨਕ ਦੇਵ ਸਾਹਿਬ ਸੱਚੇ ਪਾਤਸ਼ਾਹ ਨੇ ਕਿਹਾ ਵੀ ਤੁਸੀਂ ਕਿੱਧਰ ਨੂੰ ਝੱਟ ਰਹੇ ਹੋ, ਸਿੱਟ ਰਹੇ ਹੋ? ਕਹਿੰਦੇ ਵੀ ਅਸੀਂ ਤੇ ਆਪਣੇ ਪਿੱਤਰਾਂ ਨੂੰ ਪਾ ਰਹੇ ਹਾਂ। ਅਤੇ ਮਹਾਰਾਜ ਸਾਹਿਬ ਨੇ ਪੁੱਛਿਆ ਵੀ ਉਹ ਕਿੰਨੀ ਕੁ ਦੂਰ ਹੈ? ਕਹਿੰਦੇ ਵੀ ਮਹਾਰਾਜ ਕਰੋੜਾਂ ਹੀ ਥਾਂ ਦੂਰ, 49 ਕਰੋੜ ਇੰਨੀ ਦੂਰ ਹੈ ਉਹ ਦੇਵ ਲੋਕ, ਅੰਦਾਜ਼ਾ ਇੰਨਾ ਲਾਉਂਦੇ ਨੇ ਵੀ ਅਸੀਂ ਉੱਥੇ ਭੇਜ ਰਹੇ। ਸਾਹਿਬ ਨੇ ਕੁਝ ਨਹੀਂ ਕਿਹਾ, ਫਿਰ ਸਾਧ ਸੰਗਤ ਲਹਿੰਦੇ ਨੂੰ ਪਾਣੀ ਚਿੱਟਣ ਲੱਗ ਪਏ। ਅਤੇ ਉਸ ਵੇਲੇ ਉਹਨਾਂ ਨੇ ਫਿਰ ਪੁੱਛਿਆ ਵੀ ਸਾਥੋਂ ਪੁੱਛ ਲਿਆ, ਇਹ ਆਪ ਤੋਂ ਦੱਸਦਾ ਨਹੀਂ ਹੈ ਵੀ ਕਿੱਥੇ ਭੇਜ ਰਿਹਾ। ਗੁਰੂ ਨਾਨਕ ਦੇਵ ਸਾਹਿਬ ਕਹਿੰਦੇ ਵੀ ਮੈਂ ਕਾਫੀ ਦਿਨਾਂ ਦਾ ਆਇਆ, ਸਾਡੇ ਇਲਾਕੇ ਵਿੱਚ ਵਰਖਾ ਹੋਈ ਨਹੀਂ ਹੈ, ਪਾਣੀ ਲੱਗਾ ਨਹੀਂ, ਮੇਰੇ ਖੇਤ ਸੁੱਕ ਰਹੇ ਨੇ। ਇਹ ਲਾਹੌਰ ਦੇ ਨੇੜੇ ਹੀ ਹੈ, ਇੱਧਰ ਇੱਥੋਂ ਕੁਝ 350 ਮੀਲ 'ਤੇ ਹੋਵੇਗਾ ਮੇਰਾ ਖੇਤ ਕਰਤਾਰਪੁਰ ਸਾਹਿਬ ਦੇ ਵਿੱਚ, ਮੈਂ ਉਹਨਾਂ ਨੂੰ ਖੇਤਾਂ ਨੂੰ ਪਾਣੀ ਪਾ ਰਿਹਾ ਹਾਂ। ਅਤੇ ਉਹ ਸਾਰੇ ਹੱਸਣ ਲੱਗ ਪਏ, ਕਹਿਣ ਲੱਗੇ ਵੀ ਇਹ ਕੈਸਾ ਪੁਰਖ ਹੈ? ਕਹਿੰਦੇ ਵੀ ਐਡੀ ਦੂਰ 350 ਮੀਲ ਉੱਥੇ ਤੇਰਾ ਇਹ ਪਾਣੀ ਕਿਵੇਂ ਜਾਏਗਾ? ਫਿਰ ਇੱਥੇ ਮਹਾਰਾਜ ਨੇ ਲਿਆ ਕੇ ਉਹਨਾਂ ਨੂੰ ਪਹਿਲਾਂ ਨਹੀਂ ਕੁਝ ਕਿਹਾ, ਸਾਰਾ ਜਿਵੇਂ ਜਿਹੜਾ ਲੁਹਾਰ ਪਹਿਲਾਂ ਲੋਹਾ ਗਰਮ ਕਰਦਾ, ਉਹ ਕਰਦਾ ਏ, ਉਹ ਭੱਠੀ ਥੱਲੇ ਹੱਥ ਦੇ ਨਾਲ ਫੇਰੀ ਜਾਂਦਾ ਏ, ਫੇਰੀ ਜਾਂਦਾ, ਜਦੋਂ ਪੂਰਾ ਲਾਲ ਹੁੰਦਾ ਫਿਰ ਸੱਟ ਮਾਰਦਾ। ਜਦੋਂ ਉਹਨਾਂ ਨੇ ਕਿਹਾ ਨਾ ਵੀ ਇੰਨੀ ਦੂਰ ਤੇਰੇ ਖੇਤਾਂ ਨੂੰ ਤੇਰਾ ਪਾਣੀ ਕਿਵੇਂ ਚਲੇ ਜਾਏਗਾ, ਗੁਰੂ ਨਾਨਕ ਦੇਵ ਸਾਹਿਬ ਕਹਿੰਦੇ ਤੁਸੀਂ ਆਪੇ ਤਾਂ ਦੱਸਿਆ ਏ ਵੀ 49 ਕਰੋੜ ਦੇਵ ਲੋਕ ਹੈ, ਤੁਹਾਡਾ ਇੱਥੋਂ ਪਾਣੀ ਭੇਜਿਆ ਹੋਇਆ ਜੇ 49 ਕਰੋੜ ਮੀਲ ਥਾਂ ਦੇ ਉੱਤੇ ਪਹੁੰਚ ਸਕਦਾ ਹੈ, ਸਾਡੇ ਦੇ ਖੇਤ ਹੀ 300 ਮੀਲ ਨੇ, ਸਾਡਾ ਕਿਉਂ ਨਹੀਂ ਪਹੁੰਚ ਸਕਦਾ? ਉਹਨਾਂ ਦੇ ਦਿਮਾਗ ਸਾਧ ਸੰਗਤ ਫਿਰ ਠਣਕੇ ਵੀ ਗੱਲ ਤਾਂ ਇਹ ਕਹਿ ਰਹੇ ਨੇ, ਭਾਵੇਂ ਕਿ ਸਾਰੇ ਤਾਂ ਨਹੀਂ ਜਿਹੜੇ ਹੁੰਦੇ ਨੇ ਸੱਚ ਦੇ ਮਾਰਗ 'ਤੇ ਚੱਲਦੇ, ਪਰ ਬਹੁਤੇ ਉਸ ਵੇਲੇ ਫਿਰ ਗੁਰੂ ਸਾਹਿਬ ਦੇ ਅੱਗੇ ਹੱਥ ਜੋੜ ਕੇ ਖੜ੍ਹ ਗਏ। ਅਤੇ ਗੁਰੂ ਸਾਹਿਬ ਨੇ ਉਦੋਂ ਫਿਰ ਇੱਕ ਅਕਾਲ ਪੁਰਖ ਦੇ ਨਾਮ ਬਾਣੀ ਸੇਵਾ ਸਿਮਰਨ ਦਾ ਉਪਦੇਸ਼ ਦਿੱਤਾ। ਆਪਾਂ ਕਹਿੰਦੇ ਹਾਂ ਵੀ ਸਤਿਗੁਰੂ ਜਿੱਥੇ ਜਾਂਦੇ ਸਨ ਕਹਿੰਦੇ ਸੀ ਨਾਮ ਜਪੋ, ਵੰਡ ਛਕੋ, ਕਿਰਤ ਕਰੋ, ਇਹ ਪ੍ਰਚਾਰਿਆ ਵੀ ਹੈ, ਪਰ ਸਤਿਗੁਰੂ ਦੀ ਸਿੱਧ ਗੋਸ਼ਟ ਵੀ ਆਪਾਂ ਵੇਖੀ ਹੈ, ਹੋਰ ਬਾਣੀਆਂ ਵੇਖੀਆਂ, ਸਾਨੂੰ ਪਤਾ ਹੀ ਨਹੀਂ। ਮਹਾਰਾਜ ਕਹਿੰਦੇ ਸੰਵਾਦ ਕਰੋ, 4 ਚੀਜ਼ਾਂ ਸਨ, ਨਾਮ ਜਪੋ, ਵੰਡ ਛਕੋ, ਕਿਰਤ ਕਰੋ ਅਤੇ ਸੰਵਾਦ ਕਰੋ। ਜੇ ਸੰਵਾਦ ਨਹੀਂ ਹੋਵੇਗਾ, ਭਾਵ ਕਿ ਜੇ ਅਸੀਂ ਬੈਠਾਂਗੇ ਨਹੀਂ ਇੱਕ ਦੂਜੇ ਨਾਲ, ਕੋਈ ਰੱਬ ਦੀ ਕੋਈ ਗੁਰਮਤਿ ਦੀ ਗੱਲ ਨਹੀਂ ਕਰਾਂਗੇ, ਫਿਰ ਸਾਡਾ ਕਾਰਜ ਕਿਵੇਂ ਚੱਲੇਗਾ? ਇਸ ਕਰਕੇ ਸੰਵਾਦ ਵੀ ਵਿੱਚ ਜੋੜਨਾ ਚਾਹੀਦਾ ਹੈ। ਅਤੇ ਸੰਵਾਦ ਹੋਇਆ, ਜਦੋਂ ਸੰਵਾਦ ਹੋਇਆ ਫਿਰ ਮਹਾਰਾਜ ਨੇ ਉਪਦੇਸ਼ ਦਿੱਤਾ ਕਿਰਤ ਕਰਨ ਦਾ, ਨਾਮ ਜਪਣ ਦਾ ਅਤੇ ਵੰਡ ਛਕਣ ਦਾ। ਅਤੇ ਵੰਡ ਛਕਣ ਦੀ ਮਰਿਆਦਾ ਦੇ ਸਿੱਧਾਂ ਨੇ ਇੱਕ ਵਾਰ ਕਹਿੰਦੇ ਮਖੌਲ ਵੀ ਉਡਾਇਆ ਸੀ, ਇੱਕ ਚੌਲ ਦਾ ਦਾਣਾ ਲਿਆ ਕੇ ਗੁਰੂ ਨਾਨਕ ਦੇਵ ਸਾਹਿਬ ਦੀ ਹਾਸੀ ਕੀਤੀ ਅਤੇ ਕਹਿਣ ਲੱਗੇ ਤੁਸੀਂ ਬੜਾ ਕਹਿੰਦੇ ਫਿਰਦੇ ਹੋ ਵੰਡ ਛਕੋ ਵੰਡ ਛਕੋ, ਆਹ ਇੱਕ ਦਾਣਾ ਇਹ ਵੰਡੋ ਇੱਥੇ ਸਾਡੇ ਸਾਰਿਆਂ 'ਚ। ਮਹਾਰਾਜ ਸਾਹਿਬ ਜੀ ਨੇ ਸਾਧ ਸੰਗਤ ਇੱਕ ਕੁੰਡੇ ਦੇ ਵਿੱਚ ਪਾ ਕੇ ਥੋੜ੍ਹਾ ਜਿਹਾ ਪਾਣੀ ਡੰਡੇ ਦੇ ਨਾਲ ਰਗੜ ਕੇ ਘੋਲ ਕੇ ਅਤੇ ਸਾਰਿਆਂ ਨੂੰ ਛਕਾ ਦਿੱਤਾ ਸੀ। ਸਾਰੇ
ਸ਼ਰਮਿੰਦੇ ਹੋਏ ਵੀ ਵਾਕਿਆ ਗੁਰੂ ਨਾਨਕ ਕੋਲ ਐਸੀ ਜੁਗਤੀ ਹੈ ਵੀ ਇਹ ਇੱਕ ਚੌਲਾਂ ਦੇ ਦਾਣੇ ਨੂੰ ਵੀ ਵੰਡ ਕੇ ਛਕਾ ਸਕਦਾ ਸਾਰਿਆਂ ਨੂੰ। ਸੋ ਇਸ ਤਰ੍ਹਾਂ ਮਹਾਰਾਜ ਨੇ ਧਿਆਨ ਆਪਣੇ ਵੱਲ ਖਿੱਚ ਕੇ ਹਰਿਦੁਆਰ ਦੇ ਵਿੱਚ ਉਪਦੇਸ਼ ਦਿੱਤਾ। ਜੇ ਗੁਰੂ ਨਾਨਕ ਦੇਵ ਮਹਾਰਾਜ ਜੀ ਲਾਹੌਰ ਦੁਨੀ ਚੰਦ ਦੇ ਘਰੇ ਗਏ, ਉਹਨੂੰ ਜਾਂਦਿਆਂ ਕਿ ਨਹੀਂ ਕਹਿ ਦਿੱਤਾ ਵੀ ਇਹ ਸਾਰਾ ਕੁਝ ਛੱਡ ਦੇ। ਉਹਦੇ ਗਏ ਤਾਂ ਹਵੇਲੀ ਦੇ ਸਾਧ ਸੰਗਤ ਉਹਦੇ ਪਿਤਾ ਦਾ ਸ਼ਰਾਧ ਕਰ ਰਿਹਾ ਸੀ ਆਪਣੇ ਦਾ ਦੁਨੀ ਚੰਦ, ਅਤੇ ਉਹਦੇ ਹਵੇਲੀ ਦੇ ਉੱਤੇ ਜਿਹੜੀ ਡਿਊੜੀ ਆ ਉਹਦੇ 7 ਝੰਡੇ ਝੂਲ ਰਹੇ ਸਨ। ਮਹਾਰਾਜ ਨੇ ਪੁੱਛਿਆ ਵੀ ਇਹ ਝੰਡੇ ਕਾਹਦੇ ਝੂਲਦੇ ਨੇ, ਅਤੇ ਕਿਸੇ ਦੱਸਿਆ ਮਹਾਰਾਜ ਇਹ ਝੰਡਾ, ਇੱਕ ਝੰਡਾ ਜਿਹਦੇ ਕੋਲ 1,00,000 ਰੁਪਈਆ ਹੋਵੇ ਨਾ ਉਹ ਆਪਣੇ ਦਰ 'ਤੇ ਇੱਕ ਝੰਡਾ ਝੁਲਾ ਦਿੰਦਾ, ਇਹਦੇ ਕੋਲ 7 ਝੰਡੇ ਝੁਲਾਏ ਨੇ। ਕਈ ਵਿਦਵਾਨਾਂ ਨੇ 1,00,00,000 ਦਾ ਵੀ ਲਿਖਿਆ ਵੀ ਜਿਹਦੇ ਕੋਲ 1,00,00,000 ਹੋਵੇ ਉਹ 1 ਝੰਡਾ ਝੁਲਾਉਂਦਾ ਹੈ, ਪਰ 1,00,000 ਦਾ ਜ਼ਿਆਦਾ ਇਤਿਹਾਸ ਵਿੱਚ ਜ਼ਿਕਰ ਆਉਂਦਾ ਵੀ ਮਹਾਰਾਜ ਸਾਹਿਬ ਜੀ ਨੇ 7 ਝੰਡੇ ਗਿਣੇ ਵੀ ਇਹਦੇ ਕੋਲ 7,00,000 ਹੈ। ਅੱਜ ਦੇ ਹਿਸਾਬ ਨਾਲ ਨਾ 7,00,000 ਸੋਚਿਓ, 50 ਸਾਲ ਪਹਿਲਾਂ 1,000 ਰੁਪਈਏ 'ਚ ਕਿੱਲਾ ਪੈਲੀ ਲੈ ਲੈਂਦੇ ਸਨ ਲੋਕ, ਉਸ ਹਿਸਾਬ ਨਾਲ ਵੇਖਿਓ ਵੀ ਉਦੋਂ ਕੀ ਮੁੱਲ ਹੋਏਗਾ। 7,00,000 ਦੇ 7 ਝੰਡੇ ਝੋਲੇ, ਮਾਇਆ ਦਾ ਮਹਾਰਾਜ ਕਹਿੰਦੇ ਇੰਨਾ ਮਾਣ ਵੀ ਇੰਨਾ ਵਿਖਾਵਾ ਵੀ ਮੇਰੇ ਕੋਲ ਪੈਸੇ ਹੈ, ਹਉਮੈ ਮਾਇਆ ਧਾਰੀਆ ਤੰਨਾ ਬੋਲਾ ਦੀ ਅਵਸਥਾ ਹੈ। ਸਾਹਿਬਾਂ ਨੇ ਸਿੱਧਾ ਨਹੀਂ ਕੁਝ ਕਿਹਾ, ਦੁਨੀ ਚੰਦ ਨੂੰ ਕਹਿਣ ਲੱਗੇ ਆਹ ਸਾਡੀ ਭਲਿਆ ਇੱਕ ਸੂਈ ਹੈ, ਮਹਾਰਾਜ ਇਹ ਕੀ ਕਰਨੀ? ਕਹਿੰਦੇ ਵੀ ਦਰਗਾਹੇ ਲਾਵਾਂਗੇ, ਦਰਗਾਹੇ ਲਵਾਂਗੇ ਦਾ ਵਚਨ ਹੋਇਆ, ਕਿਉਂਕਿ ਸੂਈ ਦੇ ਵਿੱਚ ਦੋ ਪਾਸੇ ਨੇ, ਇੱਕ ਪਾਸਾ ਹੈ ਚਬਾਉਣ ਵਾਲਾ ਅਤੇ ਇੱਕ ਪਾਸਾ ਹੈ ਸਿਉਣ ਵਾਲਾ। ਉਹਦੇ ਵਿੱਚੋਂ ਵੀ ਸਿੱਖਿਆ ਹੈ ਵੀ ਉਹ ਸਿਉਣ ਵਾਲਾ ਕੰਮ ਲੈਣਾ ਹੈ ਕਿ ਕਿਸੇ ਨੂੰ ਚਬਾਉਣ ਵਾਲਾ ਲੈਣਾ ਹੈ। ਮਹਾਰਾਜ ਸਾਹਿਬ ਜੀ ਨੇ ਜਦੋਂ ਸੂਈ ਦਿੱਤੀ, ਪਕੜ ਤਾਂ ਲਈ, ਘਰ ਵਾਲੀ ਨਾਲ ਸਲਾਹ ਕੀਤੀ ਵੀ ਆਹ ਸਾਂਭ ਕੇ ਰੱਖੀ, ਕੀ ਕਰਨੀ ਹੈ? ਮਹਾਰਾਜ ਨੇ ਕਿਹਾ ਵੀ ਅਸੀਂ ਪਰਲੋਕ 'ਚ ਲਵਾਂਗੇ। ਇੱਕਦਮ ਉਹਨੇ ਵੀ ਸਮਝਾਇਆ ਅਤੇ ਮੱਥਾ ਠਿਣਕਿਆ ਵੀ ਪਰਲੋਕ 'ਚ ਤਾਂ ਜਾਣਾ ਕੁਝ ਨਹੀਂ ਨਾਲ, ਇਹ ਮੈਂ ਸੂਈ ਕੀ ਕਰਾਂਗਾ, ਕਿਵੇਂ ਖੜਾਂਗਾ? ਮਹਾਰਾਜ ਆ ਲਓ ਆਪਣੀ ਸੂਈ। ਕਹਿੰਦੇ ਕਿਉਂ? ਸਤਿਗੁਰੂ ਸਾਹਿਬ ਜੀ ਨੂੰ ਕਹਿਣ ਲੱਗਾ ਦੁਨੀ ਚੰਦ। ਆਸਾ ਜੀ ਦੀ ਵਾਰ ਆਪਾਂ ਨਿੱਤ ਸੁਣਦੇ ਹਾਂ ਨਾ, ਇਤਿਹਾਸ 'ਚ ਲਿਖਿਆ ਪਹਿਲੀਆਂ 15 ਪੌੜੀਆਂ ਮਹਾਰਾਜ ਨੇ ਇੱਥੇ ਹੀ ਉਚਾਰੀਆਂ, ਦੁਨੀ ਚੰਦ ਨਾਲ ਬਚਨ ਬਲਾਸ ਕਰਦੇ ਹਾਂ, ਉਪਦੇਸ਼ ਸਾਂਝਾ ਹੁੰਦਾ ਹੈ, ਪਰ ਪ੍ਰਥਾਏ ਸਾਖੀ ਹੁੰਦੀ ਵੀ ਇੱਕ ਦੇ ਪ੍ਰਥਾਏ ਬੋਲਦੇ ਨੇ ਮਹਾਂਪੁਰਖ। ਮਹਾਰਾਜ ਇਹ ਸੂਈ ਤਾਂ ਨਾਲ ਨਹੀਂ ਜਾ ਸਕਦੀ। ਸਾਹਿਬ ਕਹਿੰਦੇ ਜਿਹੜੇ ਉਹ ਝੰਡੇ ਗੱਡੇ ਨੇ, ਕਹਿੰਦਾ ਵੀ ਮਾਇਆ ਬੜੀ ਆ, ਉਹ ਨਾਲ ਲੈ ਜਾਏਗਾ। ਫਿਰ ਉੱਥੇ ਫਿਰ ਮਹਾਰਾਜ ਸਾਹਿਬ ਜੀ ਨੇ ਸਮਝਾਇਆ ਵੀ ਇੱਕ ਤਾਂ ਮਾਇਆ ਦਾ ਮਾਣ ਨਹੀਂ ਕਰਨਾ, ਦੂਸਰਾ ਜਿਹੜਾ ਹੇਰਾ ਫੇਰੀਆਂ ਦੀ ਮਾਇਆ ਹੈ ਉਹ ਸਾਰੀ ਵੰਡ ਦੇ, ਕਿਰਤ ਦੀ ਕਰ, ਜਿੰਨਾ ਕਿਰਤ ਕਮਾਈ ਕਰੇਗਾ ਉਹ ਆਪ ਛਕ, ਉਹਦੇ ਵਿੱਚੋਂ ਲੋੜਵੰਦ ਨੂੰ ਛਕਾ। ਕਿਉਂਕਿ ਸਤਿਗੁਰੂ ਸਾਹਿਬ ਜਿੱਥੇ ਵੀ ਉਪਦੇਸ਼ ਦਿੰਦੇ ਸਨ ਇਹ ਨਾਲ ਜ਼ਰੂਰ ਕਹਿੰਦੇ ਵੀ ਸੇਵਾ ਜ਼ਰੂਰ ਕਰਨੀ ਆਏ ਗਏ ਦੀ। ਜਿਵੇਂ ਭਾਈ ਮਰਦਾਨਾ ਜੀ ਪਹਿਲੀ ਵਾਰ ਮਿਲੇ ਮਹਾਰਾਜ ਸਾਹਿਬ ਨੂੰ, ਸਤਿਗੁਰੂ ਮਹਾਰਾਜ ਜੀ ਨੇ ਉਦੋਂ ਕਿਹਾ ਵੀ ਸਾਡੇ ਨਾਲ ਚੱਲ, ਬੜੀ ਨਾਂਹ ਨੁੱਕਰ ਕੀਤੀ, ਅਖੀਰ ਮਹਾਰਾਜ ਦੇ ਨਾਲ ਤਿਆਰ ਹੋਇਆ ਅਤੇ ਸਤਿਗੁਰਾਂ ਕਿਹਾ ਭਾਈ ਮਰਦਾਨਿਆਂ 3 ਵਚਨ ਯਾਦ ਰੱਖੀ, ਇੱਕ ਇਹ ਆ ਵੀ ਕੇਸ ਨਹੀਂ ਕਟਾਉਣੇ ਅੱਜ ਤੋਂ, ਦੂਸਰਾ ਮਹਾਰਾਜ ਸਾਹਿਬ ਕਹਿੰਦੇ ਅੰਮ੍ਰਿਤ ਵੇਲੇ ਜਾ ਕੇ ਸਤਿਨਾਮ ਦਾ ਜਾਪ ਕਰਨਾ ਹੈ, ਪਿਛਲੀ ਰਾਤ ਦਾ ਸਿਮਰਨ ਨਹੀਂ ਛੱਡਣਾ। ਕਿਉਂਕਿ ਜਿਵੇਂ ਹੁਣ ਸਿਮਰਨ ਹੋਇਆ ਨਾ ਇੱਥੇ, ਇਹ ਸਾਧ ਸੰਗਤ ਇਵੇਂ ਹੈ ਵੀ ਜਿਵੇਂ ਕਿਸੇ ਫਲ ਵਾਲੇ ਦਰਖਤ ਨੂੰ ਫੁੱਲ ਲੱਗ ਗਏ ਨੇ, ਜਿਹੜਾ ਸਵੇਰੇ ਤੜਕੇ ਆਉਣਾ ਹੈ ਨਾ ਉਹ ਇਵੇਂ ਹੈ ਵੀ ਜਿਹੜਾ ਫੁੱਲ ਤੋਂ ਅੱਗੇ ਫਲ ਪੱਕ ਜਾਣਾ ਹੈ, ਪਹਿਲੇ ਪਹਿਰੇ ਫੁੱਲੜਾ, ਪਹਿਲੇ ਪਹਿਰ ਦਾ ਸਿਮਣ ਜਿਹੜਾ ਹੈ ਨਾ ਰਾਤ ਦਾ, ਪਹਿਲਾ ਪਹਿਰ ਰਾਤ ਦਾ ਕਿਹੜਾ ਹੈ ਅੰਦਾਜ਼ਾ ਲਾਉਂਦੇ ਨੇ ਅੱਜ ਕੱਲ੍ਹ ਵੀ ਜਿਹੜਾ 6 ਤੋਂ 9 ਵਜੇ ਦਾ ਸਮਾਂ ਹੈ ਪਹਿਲਾ ਪਹਿਰ ਹੈ, ਪਹਿਲੇ ਪਹਿਰੇ ਫੁੱਲੜਾ ਫਲ ਭੀ ਪੱਛਾ ਰਾਤ, ਜਿਹੜਾ ਉਹਦਾ ਫੁੱਲ ਦਾ ਅੱਗੇ ਫਲ ਬਣਦਾ ਨਾ ਉਹ ਪਿਛਲੀ ਰਾਤ 1:15 ਰਾਤ ਰਹਿੰਦੀ ਤੋਂ ਕਹਿ ਲਓ, ਜਾਂ ਕਹਿ ਲਓ ਵੀ ਜੋ ਰਾਤ ਦਾ 4ਥਾ ਪਹਿਰ ਆ 3 ਤੋਂ 6 ਵਜੇ ਤੀਕਰ, ਇੱਦਾਂ ਵੀ ਕਹਿੰਦੇ ਨੇ। ਇਸ ਵੇਲੇ ਉੱਠ ਕੇ ਜਿਹੜਾ ਸਿਮਰਨ ਕਰਨਾ ਹੈ ਉਹ ਫਲ ਲੱਗਣੇ ਨੇ। ਤੁਸੀਂ ਆਪ ਸਿਆਣੇ ਹੋ ਵੀ ਜਿਵੇਂ ਬੂਰ ਤਾਂ ਬੜਾ ਲੱਗਦਾ ਹੈ, ਫਲ ਤਾਂ ਫੁੱਲ ਤਾਂ ਬੜੇ ਲੱਗਦੇ ਨੇ ਫਲ ਵਾਲਿਆਂ ਦਰਖਤਾਂ ਨੂੰ, ਪਰ ਸਾਰੇ ਨਹੀਂ ਫਲ ਬਣਦੇ, ਉਹ ਝੜ ਜਾਂਦੇ ਨੇ ਫੁੱਲ, ਬੂਰ ਝੜ ਜਾਂਦਾ ਹੈ, ਬਹੁਤ ਘੱਟ ਸਵੇਰੇ ਫਲ ਦੇ ਰੂਪ ਵਿੱਚ ਤਬਦੀਲ ਹੁੰਦੇ ਨੇ, ਰਾਤ ਨੂੰ ਤਾਂ ਬਹੁਤ ਗੁਰਸਿੱਖ ਆ ਜਾਂਦੇ ਨੇ, ਉਹ ਵੀ ਭਾਗਾਂ ਵਾਲੇ ਨੇ, ਪਰ ਉਹਨਾਂ 'ਚੋਂ ਫਲ ਦੇ ਰੂਪ 'ਚ ਪੱਕਦੇ ਜਿਹੜੇ ਨੇ ਸਵੇਰੇ ਉਹ ਗਿਣਤੀ ਥੋੜ੍ਹੀ ਹੋਈ ਹੈ, ਉਹ ਘੱਟ ਹੀ ਹੁੰਦੇ ਨੇ। ਜਿਹੜੇ ਫਲ ਬਣਦੇ ਨੇ ਬਹੁਤੇ ਫੁੱਲ ਬਣ ਬਣ ਕੇ ਭੁਰੀ ਜਾਂਦੇ ਨੇ, ਫੁੱਲ ਬਣ ਬਣ ਕੇ ਟੁੱਟੀ ਜਾਂਦੇ ਨੇ। ਸੋ ਇਸ ਤਰ੍ਹਾਂ ਮਹਾਰਾਜ ਨੇ ਕਿਹਾ ਵੀ ਇੱਕ ਤਾਂ ਪਿਛਲੀ ਰਾਤ ਦਾ ਸਿਮਰਨ ਨਹੀਂ ਛੱਡਣਾ,
ਅਤੇ ਤੀਸਰਾ ਮਹਾਰਾਜ ਨੇ ਕਿਹਾ ਵੀ ਆਏ ਗਏ ਆਉਂਦੇ ਜਾਂਦੇ ਸਾਧੂ ਦੀ ਸੇਵਾ ਕਰਨੀ ਹੈ, ਲੋੜਵੰਦ ਨੂੰ ਭੋਜਨ ਪ੍ਰਸ਼ਾਦ ਛਕਾਉਣਾ ਹੈ। ਅਤੇ ਭੋਜਨ ਪ੍ਰਸ਼ਾਦ ਛਕਾਉਣ ਦੀ ਮਰਿਆਦਾ ਗੁਰੂ ਨਾਨਕ ਸਾਹਿਬ ਦੇ ਸਤਵੇਂ ਸਰੂਪ ਨੇ ਬੰਨ੍ਹੀ, ਉਹ ਵੀ ਮੰਨ ਲਓ ਵੀ ਗੁਰੂ ਨਾਨਕ ਦੇਵ ਜੀ ਨੇ ਬੰਨ੍ਹੀ, ਕਿਉਂਕਿ ਜੋਤ ਇੱਕ ਹੀ ਰਹੇਗੀ, ਸਰੂਪ ਬਦਲਣਗੇ, ਸਿਰਫ ਚੋਲਾ ਬਦਲੇਗਾ, ਅੰਦਰ ਉਹੀ ਜੋਤ ਰਹੇਗੀ। ਸਤਿਗੁਰਾਂ ਨੇ ਕਿਹਾ ਸੀ ਵੀ ਵਹੀ ਮੇਰਾ ਲੰਗਰ ਹੈ ਅਤੇ ਵਹੀ ਮੇਰਾ ਸਿੱਖ ਹੈ, ਜਿਸ ਮੇਂ ਵਕਤ ਸੇ ਕੁੱਥੋਂ ਕੀ ਸੇਵਾ ਹੋਤੀ ਹੈ, ਵੀ ਸਮੇਂ ਤੋਂ ਕੁ ਸਮੇਂ ਟਾਈਮੋ ਬੇਟਾਈਮ ਜੇ ਕੋਈ ਆ ਜਾਵੇ ਲੋੜਵੰਦ, ਭਾਵ ਇੱਕ ਵਜਾ ਹੋਵੇ ਅਤੇ ਕੋਈ ਆ ਕੇ ਆਖੇ ਵੀ ਮੈਨੂੰ ਤਾਂ ਲੋੜ ਲੱਗੀ ਹੈ ਵੀ ਸੇਵਾ ਕਰੋ, ਉਦੋਂ ਫਿਰ ਮਹਾਰਾਜ ਕਹਿੰਦੇ ਪਰਖ ਹੁੰਦੀ। ਮੇਰਾ ਲੰਗਰ ਉਹ ਹੈ ਵੀ ਜਿਹੜਾ ਹਰ ਵੇਲੇ ਤਿਆਰ ਹੋਵੇ, ਅਤੇ ਮੇਰਾ ਸਿੱਖ ਉਹ ਹੈ ਜਿਹੜਾ ਸੇਵਾ ਕਰਨ ਦੇ ਲਈ ਹਰ ਵੇਲੇ ਤਿਆਰ ਹੋਵੇ, ਉਹਨਾਂ ਦੇ ਮੇਰੀ ਖੁਸ਼ੀ ਹੈ। ਸਮਝ ਲਓ ਗੁਰੂ ਨਾਨਕ ਦੇਵ ਦੀ ਖੁਸ਼ੀ ਉਹਨਾਂ ਦੇ ਹੈ ਜਿਹੜੇ ਹਰ ਵੇਲੇ ਮਦਦ ਕਰਨ ਨੂੰ ਤਿਆਰ ਨੇ, ਜਿਹੜੇ ਹਰ ਵੇਲੇ ਸੇਵਾ ਕਰਨ ਨੂੰ ਤਿਆਰ ਨੇ। ਇਹ ਪਰ ਭਾਈ ਮਰਦਾਨੇ ਜੀ ਨੂੰ ਬਚਨ ਕਹੇ ਦੇ ਉਹਨਾਂ ਨਿਭਾਏ ਹੀ ਦੁਨੀ ਚੰਦ ਨੂੰ ਮਹਾਰਾਜ ਸਾਹਿਬ ਨੇ ਸਿੱਖਿਆ ਦਿੱਤੀ। ਹੋਰ ਵੀ ਸਤਿਗੁਰਾਂ ਦੇ ਅਨੇਕਾਂ ਕੌਤਕ, ਕਿਉਂਕਿ ਸਮਾਂ ਆਪਣੀ ਮੰਜ਼ਿਲ ਵੱਲ ਜਾ ਰਿਹਾ ਹੈ। ਸਾਧ ਸੰਗਤ ਵੇਖੋ, ਗੁਰੂ ਸਾਹਿਬ ਜੀ ਦੇ ਸਿੱਖ ਵੀ ਐਸੇ ਵੀ ਕਿਵੇਂ ਇੱਕ ਸਿੱਖ ਤੋਂ ਅੱਗੇ ਕਿੱਡੇ ਵੱਡੇ ਦੇਸ਼ਾਂ ਦੇ ਸਿੱਖ ਬਣ ਗਏ ਗੁਰੂ ਨਾਨਕ ਦੇਵ ਸਾਹਿਬ ਜੀ ਦੇ। ਇਹ ਸ਼ਕਤੀ ਹੈ ਮਹਾਰਾਜ ਦੀ, ਜਿਹੜਾ ਸਿੱਖ ਹੈ ਨਾ ਉਹ ਪ੍ਰਚਾਰਕ ਹੈ। ਸਾਡੀ ਇਸ ਗੱਲ ਦੀ ਤਰਾਸਦੀ ਹੈ ਵੀ ਅਸੀਂ ਜਿਹੜੇ ਗੁਰਦੁਆਰਿਆਂ 'ਚ ਪ੍ਰੋਫੈਸ਼ਨਲ ਹਾਂ ਨਾ, ਚਲੋ ਸਾਡੀ ਰੋਜ਼ੀ ਵੀ ਹੈ, ਅਸੀਂ ਉਹਨਾਂ ਦੇ ਉੱਤੇ ਜ਼ਿੰਮੇਵਾਰੀ ਸੁੱਟੀ ਹੈ ਪੰਥ ਦੇ ਪ੍ਰਚਾਰ ਦੀ, ਜਦੋਂ ਕਿ ਠੀਕ ਹੈ ਵੀ ਸਾਡਾ ਟਾਈਮ ਨਹੀਂ ਲੱਗਦਾ, ਇਹ ਤਾਂ ਪੱਕੇ ਹੈ ਹੀ, ਪਰ ਹਰ ਇੱਕ ਸਿੱਖ ਪ੍ਰਚਾਰਕ ਹੈ, ਕਿਉਂਕਿ ਸਿੱਖ ਹੀ ਪ੍ਰਚਾਰ ਕਰਨ ਤਾਂ ਹੀ ਲਾਭ ਹੋ ਸਕਦਾ, ਪ੍ਰਚਾਰਕਾਂ ਦਾ ਦਾਇਰਾ ਸੀਮਿਤ ਹੋ ਜਾਂਦਾ। ਭਾਈ ਭਗੀਰਥ ਮਲਸੀਆਂ ਵਾਲਾ ਜਿਹੜਾ ਪਹਿਲਾਂ ਕਾਲੀ ਦੇਵੀ ਦਾ ਉਪਾਸ਼ਕ ਸੀ, ਸੁਪਨਾ ਹੀ ਉਹਨੂੰ ਆਇਆ, ਭਾਈ ਸੰਤੋਖ ਸਿੰਘ ਜੀ ਕਹਿੰਦੇ, ਉਹ ਆ ਕੇ ਉਹਦੀ ਦੇਵੀ ਨੇ ਕਿਹਾ ਵੀ ਮੈਥੋਂ ਕੀ ਭਾਲਦਾ ਹੈ, ਇੱਥੇ ਸੁਲਤਾਨਪੁਰ ਜਾ, ਗੁਰੂ ਨਾਨਕ ਸਾਹਿਬ ਮੁਕਤ ਕਰਨਗੇ। ਗੁਰੂ ਨਾਨਕ ਦੇਵ ਜੀ ਦੇ ਕੋਲ ਆਇਆ ਅਤੇ ਮਹਾਰਾਜ ਸਾਹਿਬ ਜੀ ਦੀ ਸਿੱਖੀ ਧਾਰਨ ਕੀਤੀ। ਇੱਕ ਵਾਰ ਇਤਿਹਾਸ ਵਿੱਚ ਜ਼ਿਕਰ ਆਉਂਦਾ ਹੈ, ਭਾਈ ਮਰਦਾਨਾ ਜੀ ਦੀ ਬੱਚੀ ਦਾ ਵਿਆਹ ਸੀ, ਉਹ ਇੱਕ ਇਤਿਹਾਸਕਾਰ ਨੇ ਇਹ ਵੀ ਲਿਖਿਆ ਵੀ ਉਹ ਕੋਈ ਖੱਤਰੀ ਗਰੀਬ ਹੋ ਗਿਆ, ਉਹਦੀ ਬੱਚੀ ਦਾ ਵਿਆਹ ਸੀ, ਪਰ ਮੁੱਖ ਗੱਲ ਵੀ ਬੱਚੀ ਦਾ ਲੋੜਵੰਦ ਦਾ ਵਿਆਹ ਸੀ। ਅਤੇ ਭਾਈ ਭਗੀਰਥ ਨੂੰ ਮਹਾਰਾਜ ਸਾਹਿਬ ਜੀ ਨੇ ਉਸ ਵੇਲੇ ਲਾਹੌਰ ਤੋਂ ਸੌਦਾ ਲੈਣ ਭੇਜਿਆ, ਲਿਖਾ ਲਿਆ ਸਾਰਾ ਕੁਝ ਭਾਈ ਮਰਦਾਨੇ ਦੇ ਕੋਲ ਜੋ ਚਾਹੀਦਾ ਸੀ, ਅਤੇ ਗੁਰੂ ਸਾਹਿਬ ਨੇ ਹੁਕਮ ਕੀਤਾ ਵੀ ਇੱਕ ਰਾਤ ਤੋਂ ਵੱਧ ਨਹੀਂ ਠਹਿਰਨਾ। ਵੇਖੋ ਇਹ ਵੀ ਸਿੱਖਾਂ ਦੇ ਸਿਦਕ ਦੀ ਗੱਲ ਹੁੰਦੀ। ਅੱਜ ਕੱਲ੍ਹ ਜਿਵੇਂ ਹਰ ਗੱਲ 'ਤੇ ਲੇਕਿਨ ਕਿੰਤੂ ਪਰੰਤੂ, ਸਾਡੇ ਵਰਗਾ ਹੁੰਦਾ ਮਹਾਰਾਜ ਜੇ ਦੋ ਲੱਗ ਗਈਆਂ ਇਹਦੇ 'ਚ ਕਿਹੜੇ ਭਰਮ ਕਰਨ ਦੀ ਲੋੜ ਹੈ, ਜੇ ਦੋ ਰਾਤਾਂ ਲੱਗ ਗਈਆਂ, ਜੇ ਤਿੰਨ ਵੀ ਲੱਗ ਗਈਆਂ ਇਹਦੇ ਨਾਲ ਕੀ ਹੋ ਜਾਂਦਾ, ਇਹੀ ਹੋ ਜਾਣਾ ਅੱਜ ਕੱਲ੍ਹ ਸਾਡੇ ਸਿੱਖਾਂ ਦੇ ਪੱਲੇ। ਪਰ ਉਹ ਸਿੱਖ ਨੇ ਕਿਹਾ ਸੱਤ ਵਜਨ ਲਾਹੌਰ ਪਹੁੰਚਿਆ, ਜਾ ਕੇ ਮਨਸੁਖ ਸ਼ਾਹੂਕਾਰ ਨੂੰ ਕਹਿੰਦਾ ਵੀ ਆਹ ਭਲਿਆ ਰਸਤਾਂ ਚਾਹੀਦੀਆਂ, ਕਹਿੰਦਾ ਵੀ ਚਾਹੀਦੀਆਂ ਵੀ ਅੱਜੋ ਹੀ ਨੇ, ਉਹ ਕਹਿੰਦਾ ਵੀ ਸਭ ਕੁਝ ਮਿਲ ਜੂਗਾ, ਜਿਹੜਾ ਚੂੜਾ ਕਹਿੰਦਾ ਇਹ ਬੱਚੀ ਵਾਸਤੇ ਇਹ ਤਿਆਰ ਕਰਾ ਕੇ ਦਊਂਗਾ, ਇਸ ਕਰਕੇ ਤੂੰ ਇੱਕ ਰਾਤ, ਕੱਲ੍ਹ ਦਾ ਦਿਨ ਵੀ ਰੁਕ ਜਾ ਅਤੇ ਪਰਸੋਂ ਫਿਰ ਤੂੰ ਚਲਿਆ ਜਾਵੀਂ। ਉਹ ਕਹਿਣ ਲੱਗਾ ਨਾ, ਜੇ ਮੈਂ ਇੱਕ ਰਾਤ ਇੱਥੇ ਵੱਧ ਰੁਕ ਗਿਆ, ਮੈਨੂੰ ਇੱਕ ਰਾਤ ਰੁਕਣ ਦਾ ਹੁਕਮ ਹੈ, ਜੇ ਮੈਂ ਇੱਕ ਰਾਤ ਵੱਧ ਰੁਕ ਗਿਆ ਮੇਰਾ ਜਨਮ ਵਿਅਰਥ ਚਲਾ ਜਾਏਗਾ, ਮੇਰੇ ਜੀਵਨ ਦਾ ਫਾਇਦਾ ਕੋਈ ਨਹੀਂ, ਦੂਸਰੀ ਰਾਤ ਚੜ੍ਹ ਗਈ ਤਾਂ। ਉਹ ਕਹਿਣ ਲੱਗਾ ਹੈ ਇੰਨਾ ਦਾ ਕੋਈ ਬਾਦਸ਼ਾਹ ਵੀ ਆਪਣੇ ਨੌਕਰ 'ਤੇ ਸਖਤੀ ਨਹੀਂ ਕਰਦਾ? ਕਹਿੰਦੇ ਵੀ ਇੰਨਾ ਕੀ ਹੈ? ਕਹਿੰਦਾ ਮੇਰੇ ਗੁਰੂ ਪਾਤਸ਼ਾਹ ਦਾ ਹੁਕਮ ਹੈ ਵੀ ਇੱਕੋ ਰਾਤ ਰੁਕਣਾ ਹੈ, ਦੂਸਰੀ ਰਾਤ ਨਹੀਂ ਰਹਿਣਾ। ਮਨਸੁਖ ਕਹਿੰਦਾ ਵੀ ਅੱਜ ਕੱਲ੍ਹ ਕਿੱਥੇ ਇਹੋ ਜਿਹਾ ਗੁਰੂ, ਤੂੰ ਕਹਿੰਦਾ ਵੀ ਮੇਰਾ ਗੁਰੂ ਹੈ, ਪਖੰਡੀ ਬਹੁਤ ਹੁੰਦੇ ਨੇ, ਬਚਨ ਬਲਾਸ ਹੋਏ, ਅੱਜ ਤਾਂ ਸਮਾਂ ਹੀ ਬਹੁਤ ਮਾੜਾ ਹੈ। ਭਾਈ ਭਗੀਰਥ ਕਹਿਣ ਲੱਗੇ ਮੇਰਾ ਗੁਰੂ ਪੂਰਾ ਹੈ, ਵੇਖਣ ਨੂੰ ਇਉਂ ਲੱਗੇਗਾ ਵੀ ਇਹਦਾ ਕੰਮ ਕਾਜ ਕਰ ਰਿਹਾ ਹੈ, ਪਰ ਜਦੋਂ ਸੰਗਤ 'ਚ ਰਵੇਗਾ ਫਿਰ ਪਤਾ ਲੱਗੂਗਾ ਵੀ ਇਹ ਤਾਂ ਨਿਰੰਕਾਰ ਆਪ ਆਇਆ ਹੈ। ਬਚਨ ਬਲਾਸ ਕਰਦਿਆਂ ਉਹ ਕਹਿੰਦਾ ਵੀ ਭਲਿਆ ਫਿਰ ਇਵੇਂ ਹੈ ਵੀ ਇਉਂ ਕਰ, ਬਾਕੀ ਤਾਂ ਰਸਤਾ ਜਿਹੜੀਆਂ ਨੇ ਠੀਕ ਹੈ, ਉਹ ਤੈਨੂੰ ਮੈਂ ਦਵਾ ਦਿੰਦਾ। ਇਹ ਚੂੜਾ ਜਿਹੜਾ ਹੈ ਨਾ ਉਹ ਬਣਾ ਤਾਂ ਸਕਦਾ ਨਹੀਂ, ਪਰ ਮੇਰੇ ਕੋਲ ਇੱਕ ਚੂੜਾ ਤਿਆਰ ਆ, ਮੈਂ ਆਪਣੀ ਬੱਚੀ ਵਾਸਤੇ ਰੱਖਿਆ ਹੈ, ਜੇ ਉਹ ਤੈਨੂੰ ਪਸੰਦ ਆਉਂਦਾ ਹੈ ਤਾਂ ਵੇਖ ਲੈ। ਉਹਨੇ ਉਹ ਸਾਧ ਸੰਗਤ ਮਨਸੁਖ ਸ਼ਾਹੂਕਾਰ ਦੇ ਅੰਦਰ ਵੀ ਉਹ ਇੱਕ ਰਾਤ ਵਾਲੀ ਗੱਲ ਇਹੀ ਅੱਗੇ ਖਿੱਚ ਕੀਤੀ ਨਾ, ਇਹਦੇ ਹੋਰ ਕੀ ਗੱਲ ਸੀ ਵੀ ਉਹ ਵੀ ਤਿਆਰ ਹੋਇਆ, ਇੱਕ ਰਾਤ ਹੀ ਰੁਕਣਾ ਹੈ, ਗੁਰੂ ਦਾ ਹੁਕਮ ਹੈ। ਉਹ ਮਨਸੁਖ ਸ਼ਾਹੂਕਾਰ ਦੇ ਅੰਦਰ ਵੀ ਉਹ ਇੱਕ ਤਾਂਘ ਜਿਹੀ ਲੱਗ ਗਈ ਵੀ ਐਸਾ ਕਿਹੜਾ ਹੈ ਜਿਹਦੇ ਸਿੱਖ ਇੰਨੇ ਬਚਨ ਮੰਨਣ ਵਾਲੇ ਪੱਕੇ ਨੇ।
ਉਹ ਚੂੜਾ ਵਿਖਾਇਆ, ਪਸੰਦ ਆ ਗਿਆ, ਰਾਤ ਰੁਕੇ, ਜਲ ਪਾਣੀ ਛਕਿਆ, ਸਵੇਰੇ ਹੁੰਦਿਆਂ ਤੁਰਨ ਲੱਗੇ ਅਤੇ ਤੁਰਦੇ ਸਮੇਂ ਉਹ ਮਨਸੁੱਖ ਨੇ ਕਿਹਾ ਵੀ ਓਂ ਮੈਨੂੰ ਨਹੀਂ ਲੱਗਦਾ ਵੀ ਕੋਈ ਪੱਕਾ ਹੋਵੇਗਾ, ਵੀ ਜੇ ਤਾਂ ਕੋਈ ਥੋੜ੍ਹੀ ਬਹੁਤ ਕਰਾਮਾਤ ਵਿਖਾਉਣ ਤਾਂ ਫਿਰ ਤਾਂ ਮੈਂ ਮੰਨ ਲੂੰ। ਅਤੇ ਭਾਈ ਭਗੀਰਥ ਕਹਿੰਦਾ ਵੀ ਜੇ ਪਾਤਸ਼ਾਹ ਦੇ ਕੋਲ ਜਾਈਏ ਨਾ ਕਿਸੇ ਰਾਜੇ ਕੋਲ, ਫਿਰ ਕੌਡੀਆਂ ਨਹੀਂ ਮੰਗੀ ਦੀਆਂ। ਕਹਿੰਦੇ ਕੀ ਮੰਗੀ ਦਾ? ਕਹਿੰਦੇ ਵੀ ਰਾਜੇ ਕੋਲ ਫਿਰ ਹੀਰੇ ਜਵਾਹਰਾਤ ਕੋਈ ਵੱਡੀ ਮੰਗ ਰੱਖੀ ਦੀ, ਐਵੇਂ ਜੇ ਸੰਤਾਂ ਮਹਾਂਪੁਰਖਾਂ ਕੋਲ ਜਾਣਾ ਏ, ਕਰਾਮਾਤਾਂ ਵੇਖਣੀਆਂ ਅਤੇ ਕੌਡੀਆਂ ਮੰਗਣੀਆਂ ਨੇ, ਉਹਨਾਂ ਦੇ ਕੋਲੋਂ ਤਾਂ ਹੀਰੇ ਜਵਾਹਰਾਤ ਮੰਗ। ਕਿਹੜੇ ਹੀਰੇ? ਕਹਿੰਦੇ ਵੀ ਗਿਆਨ, ਬ੍ਰਹਮ ਗਿਆਨ, ਆਤਮ ਗਿਆਨ, ਜੀਵਨ ਦੀ ਸੋਝੀ, ਇਹੋ ਜਿਹੀਆਂ ਚੀਜ਼ਾਂ ਮੰਗ। ਫਿਰ ਵੀ ਸੰਕਲਪ ਬਣ ਗਿਆ ਵੀ ਜੇ ਜਾਂਦਿਆਂ ਮੇਰਾ ਨਾਮ ਲੈ ਕੇ ਪੁਕਾਰ ਨਾ, ਮੇਰਾ ਭਰੋਸਾ ਬਣੂ, ਆਏ ਸੁਲਤਾਨਪੁਰ। ਮਹਾਰਾਜ ਕਹਿੰਦੇ ਭਾਈ ਭਗੀਰਥ, ਗਿਆ ਸਾਂ ਇੱਕ ਉਪਕਾਰ ਕਰਨ, ਅੱਜ ਦੋ ਉਪਕਾਰ ਕਰ ਆਇਆ ਏ। ਗਿਆ ਤਾਂ ਚੂੜਾ ਸਮਾਨ ਲੈਣ ਸੀ ਕਿਸੇ ਦਾ ਲੋੜਵੰਦ ਦਾ, ਨਾਲ ਇਹਨੂੰ ਵੀ ਵਿਚਾਰੇ ਨੂੰ ਲੈ ਆਇਆ ਜਿਹਦੇ ਨਾ ਮਨ ਨੂੰ ਹਾਲਾਂ ਤੀਕਰ ਸੁੱਖ ਹੀ ਨਹੀਂ ਮਿਲਿਆ, ਜਿਹੜਾ ਬੇਚੈਨ ਹੈ। ਇਵੇਂ ਜੁਗਤੀ ਨਾ ਮਹਾਰਾਜ ਨੇ ਨਾਮ ਜਦੋਂ ਲਿਆ ਵੀ ਇਹਦੇ ਮਨ ਨੂੰ ਸੁੱਖ ਹੀ ਨਹੀਂ ਮਿਲਿਆ, ਇਹਨੂੰ ਵੀ ਲਿਆ ਕੇ ਭਲਾ ਹੀ ਕੀਤਾ ਹੈ। ਮਨ ਸੁੱਖ ਸ਼ਾਹੂਕਾਰ ਗੁਰੂ ਨਾਨਕ ਦੇਵ ਸਾਹਿਬ ਦੇ ਚਰਨੀ ਢਹਿ ਪਿਆ ਵੀ ਵਾਕਈ ਇਹ ਜਾਣੀ ਜਾਣ ਹਨ, ਗੁਰਾਂ ਕੋਲ ਰਹਿ ਕੇ ਸੇਵਾ ਕੀਤੀ। ਪਹਿਲਾ ਇਹ ਸਾਧ ਸੰਗਤ ਸਿੱਖ ਸੀ ਜਿਹਨੇ ਗੁਰੂ ਸਾਹਿਬ ਦੇ ਸ਼ਬਦ ਲਿਖੇ, ਕਿਉਂਕਿ ਪੜ੍ਹਿਆ ਲਿਖਿਆ ਸੀ ਕਾਫ਼ੀ, ਜਿਹੜੇ ਗੁਰੂ ਨਾਨਕ ਦੇਵ ਜੀ ਸ਼ਬਦ ਉਚਾਰਦੇ ਉਹ ਭਾਈ ਮਨ ਸੁੱਖ ਸ਼ਾਹੂਕਾਰ ਲਿਖੀ ਜਾਂਦਾ, ਲਾਹੌਰ ਜਾਂਦਾ, ਉੱਥੇ ਵੀ ਪੜ੍ਹ ਪੜ੍ਹ ਸੰਗਤਾਂ ਨੂੰ ਸੁਣਾਉਂਦਾ, ਮਹੀਨਾ ਮਹੀਨਾ ਸੁਲਤਾਨਪੁਰ ਆ ਜਾਂਦਾ। ਅਤੇ ਇਹੀ ਜਦੋਂ ਸ਼੍ਰੀਲੰਕਾ ਗਿਆ, ਜਿਹਨੂੰ ਸਾਧ ਸੰਗਤ ਸੰਗਲਾ ਦੀਪ ਕਹਿੰਦੇ ਸਨ, ਸੰਗਲਾ ਦੀਪ ਦੇ ਵਿੱਚ ਗਿਆ, ਉੱਥੇ ਜਾ ਕੇ ਉੱਥੋਂ ਦੇ ਰਾਜੇ ਨੇ ਵੀ ਭਾਈ ਮਨਸੁੱਖ ਸ਼ਾਹੂਕਾਰ ਦੇ ਰਾਹੀਂ ਗੁਰੂ ਨਾਨਕ ਸਾਹਿਬ ਦਾ ਪ੍ਰੇਮ ਪੈਦਾ ਕੀਤਾ, ਅਤੇ ਇੰਨੀ ਤਾਂਘ ਲੱਗੀ ਸੀ ਵੀ ਮੈਨੂੰ ਗੁਰੂ ਸਾਹਿਬ ਮਿਲਣ, ਅਤੇ ਸਾਹਿਬ ਜੀ ਉੱਥੇ ਗਏ ਸਨ, ਦਰਸ਼ਨ ਦਿੱਤੇ, ਰਾਜਾ ਸ਼ਿਵ ਨਾਭ ਗੁਰੂ ਨਾਨਕ ਸਾਹਿਬ ਜੀ ਦਾ ਸਿੱਖ ਬਣਿਆ। ਵੇਖੋ ਉਹ ਤੋਂ ਅੱਗੇ ਫਿਰ ਉਹਦੀ ਪੁਰੀ ਦੇ ਕਿੰਨੇ ਲੋਕ ਸਿੱਖ ਬਣੇ, ਉਹਨਾਂ ਤੋਂ ਅੱਗੇ ਸਿੱਖ। ਹੁਣ ਪ੍ਰਚਾਰਕ ਤਾਂ ਹੈ ਨਹੀਂ ਸੀ ਪ੍ਰੋਫੈਸ਼ਨਲ, ਭਾਈ ਭਗੀਰਥ ਤੋਂ ਅੱਗੇ ਮਨ ਸੁੱਖ ਸ਼ਾਹੂਕਾਰ ਹੋਰ ਕਿੰਨੇ ਵਰੋਸਾਏ। ਸੰਗਲਾ ਦੀਪ ਦਾ ਇੱਕ ਦੇਸ਼ ਦਾ ਰਾਜਾ ਗੁਰੂ ਨਾਨਕ ਸਾਹਿਬ ਦਾ ਸਿੱਖ ਬਣ ਗਿਆ, ਫਿਰ ਅੱਗੇ ਤੋਂ ਅੱਗੇ ਉਹਦੀ ਪੁਰੀ ਮਹਾਰਾਜ ਦੀ ਸਿੱਖੀ ਨੂੰ ਧਾਰਨ ਕਰ ਗਈ। ਇਸ ਤਰ੍ਹਾਂ ਗੁਰੂ ਨਾਨਕ ਦੇਵ ਸਾਹਿਬ ਦਾ ਹਰ ਇੱਕ ਸਿੱਖ ਪ੍ਰਚਾਰਕ ਹੈ। ਜੇ ਅਸੀਂ 550 ਸਾਲਾਂ ਮਨਾਉਣਾ, ਸਾਡੇ ਲੋਕਾਂ 'ਚ ਇੰਨਾ ਵੇਸਲਾ ਪਾਉਣਾ ਵੀ ਕੋਈ ਨੰਗੇ ਸਿਰ ਅੰਦਰ ਆਵੇ ਕਹਿੰਦੇ ਵੀ ਪ੍ਰਬੰਧਕ ਰੋਕਣ, ਅਸੀਂ ਨਹੀਂ ਕਹਿਣਾ। ਇੱਦਾਂ ਦੀਆਂ ਨਿੱਘੀਆਂ ਨਿੱਘੀਆਂ ਗੱਲਾਂ, ਕੋਈ ਰੌਲਾ ਪਾਵੇ, ਕੋਈ ਕੁਝ ਕਰੇ, ਸਾਡੇ ਮਨ 'ਚ ਹੈ ਵੀ ਸਾਨੂੰ ਕੀ ਹੈ, ਨਹੀਂ ਸਾਧ ਸੰਗਤ ਤੁਹਾਨੂੰ ਹੀ ਹੈ ਸਾਰਾ ਕੁਝ। ਹਰ ਇੱਕ ਸਿੱਖ ਦੇ ਮਨ 'ਚ ਹੋਵੇ ਵੀ ਗੁਰੂ ਨਾਨਕ ਮੇਰਾ ਹੀ ਹੈ। ਜਦੋਂ ਸ਼ਬਦ ਸਲੋਕੀ ਗੀਤਾ ਦੇ ਅਰਥ ਗੁਰੂ ਨਾਨਕ ਸਾਹਿਬ ਜੀ ਨੇ ਕੀਤੇ, ਹਾਣੀ ਆਲੇ ਦੁਆਲੇ ਬੈਠੇ ਸਨ ਅਤੇ ਹਰ ਇੱਕ ਹਾਣੀ ਨੂੰ ਇਉਂ ਲੱਗਦਾ ਸੀ ਜਿਵੇਂ ਗੁਰੂ ਨਾਨਕ ਦੇਵ ਮਹਾਰਾਜ ਮੇਰੇ ਨਾਲ ਗੱਲਾਂ ਕਰ ਰਹੇ ਨੇ ਅਤੇ ਮੇਰੇ ਲਾਗੇ ਬੈਠੇ ਨੇ। ਇਵੇਂ ਹੋਵੇ, ਹਰ ਇੱਕ ਸਿੱਖ ਨੂੰ ਹੋਵੇ ਵੀ ਗੁਰੂ ਨਾਨਕ ਮੇਰਾ ਏ। ਗੁਰੂ ਨਾਨਕ ਸਾਹਿਬ, ਬਾਬਾ ਆਨੰਦ ਸਿੰਘ ਜੀ ਕਲੇਰਾਂ ਵਾਲੇ ਤਾਂ ਇਹ ਸਿੱਖਿਆ ਵੀ ਦਿੰਦੇ ਹੁੰਦੇ ਸਨ ਵੀ ਸਿੱਖਾ ਜਦੋਂ ਪਾਠ ਕਰੇ ਨਾ ਅਤੇ ਪਾਠ ਕਰਦੇ ਆ ਉਹ ਜਾਣੀ ਵੀ ਸਾਹਮਣੇ ਗੁਰੂ ਨਾਨਕ ਸਾਹਿਬ ਜੀ ਬੈਠੇ ਨੇ, ਮੈਂ ਗੁਰੂ ਨਾਨਕ ਦੇਵ ਮਹਾਰਾਜ ਦੀ ਗੋਦ ਵਿੱਚ ਬੈਠਾ ਏ ਅਤੇ ਮੈਂ ਆਪਣੇ ਪਿਤਾ ਸਤਿਗੁਰੂ ਨੂੰ ਗੁਰਬਾਣੀ ਸੁਣਾ ਰਿਹਾ। ਇੱਦਾਂ ਦਾ ਭਰੋਸਾ ਹੋਣਾ ਚਾਹੀਦਾ ਹੈ ਗੁਰੂ ਮਹਾਰਾਜ ਜੀ ਦੀ ਜੇ ਬਖਸ਼ਿਸ਼ ਲੈਣੀ ਹੈ। ਨਹੀਂ ਤਾਂ ਵੱਜ ਵਜਾਉਣ ਨੂੰ ਤਾਂ ਢੋਲ ਦੇ ਵਾਂਗ ਦੁਨੀ ਵਜਾਈ ਵੱਜਦੀ, ਉਹਦੇ ਵੱਜੀ ਜਾ ਰਹੀ ਹੈ। ਜਿੰਨਾ ਕੁ ਕੋਈ ਤਾਲ ਕੱਢਦਾ ਹੈ ਤਬਲੇ 'ਚੋਂ ਨਿਕਲੀ ਆ ਰਿਹਾ ਹੈ, ਜਿੰਨੀ ਕੋਈ ਕਲਾ ਸਿੱਖਦਾ ਉਨੀਆਂ ਆਵਾਜ਼ਾਂ ਤਬਲੇ ਦੀਆਂ ਢੋਲ ਦੀਆਂ ਨਿਕਲਦੀਆਂ ਹੀ ਨੇ, ਪਰ ਆਪਾਂ ਵੱਜਦੇ ਹੀ ਨਹੀਂ ਵਜਾਉਣਾ। ਅਸੀਂ ਗੁਰੂ ਨਾਨਕ ਸਾਹਿਬ ਸੱਚੇ ਪਾਤਸ਼ਾਹ ਦੇ ਜੀ ਬਚਨਾਂ ਦੇ ਵਿੱਚ ਰਹਿ ਕੇ ਸਿੱਖੀ ਨੂੰ ਕਮਾਉਣਾ ਹੈ। ਗੁਰੂ ਨਾਨਕ ਦੇਵ ਸਾਹਿਬ ਜੀ ਨੇ 19 ਰਾਗਾਂ ਦੇ ਵਿੱਚ ਸਾਧ ਸੰਗਤ ਜੀ ਸਾਨੂੰ 973 ਸ਼ਬਦ ਬਖਸ਼ੇ ਨੇ। ਬਾਣੀ ਪੜ੍ਹਦੇ ਨੇ ਵਿਦਵਾਨ, ਮਹਾਰਾਜ ਦੀ ਕਿਰਪਾ ਨਾਲ ਸੰਪੂਰਨ ਕਥਾ ਇੱਕ ਓਅੰਕਾਰ ਤੋਂ ਲੈ ਕੇ 18:10:20 ਤੀਕਰ 2.5 ਸਾਲਾਂ 34 ਸੈਕਟਰ ਸੰਪੂਰਨ ਹੋਈ। ਉਹ ਦਰਸ਼ਨ ਕਰਨ ਦਾ ਮੌਕਾ ਮਿਲਿਆ। ਇੱਕ ਗੁਰੂ ਨਾਨਕ ਪਾਤਸ਼ਾਹ ਦੀ ਬਾਣੀ ਇੰਨੀ ਕੁ ਡੂੰਘੀ ਹੈ ਵੀ ਉਹ ਸਾਧ ਸੰਗਤ ਜਿੰਨਾ ਕੋਈ ਉਹਨੂੰ ਪੜ੍ਹੀ ਜਾਵੇ ਇਵੇਂ ਹੀ ਹੈ ਵੀ ਜਿਵੇਂ ਧਰਤੀ ਟੋਆ ਪੁੱਟੀ ਜਾਈਏ, ਜਿੰਨਾ ਪੁੱਟਾਂਗੇ ਉਨਾ ਹੀ ਡੂੰਘਾ। ਸਾਰੇ ਸਤਿਗੁਰਾਂ ਦੀ ਬਾਣੀ ਮਹਾਨ ਹੈ, ਭਗਤਾਂ ਦੀ ਭੱਟਾਂ ਦੀ ਬਾਣੀ ਮਹਾਨ ਹੈ, ਪਰ ਗੁਰੂ ਨਾਨਕ ਦੇਵ ਸਾਹਿਬ ਜੀ ਦੀ ਜੋ ਗੁਰਬਾਣੀ ਹੈ ਨਾ, ਇੰਨੇ ਮਹਾਰਾਜ ਸਾਹਿਬ ਜੀ ਨੇ ਡੁੰਘਿਆਈ ਦੇ ਬਚਨ ਕਹੇ ਨੇ ਕਥਾਕਾਰਾਂ ਨੂੰ, ਕਥਾ ਕਰਨ ਲੱਗਿਆਂ ਸਾਧ ਸੰਗਤ
ਪੂਰਾ ਜ਼ੋਰ ਲੱਗ ਜਾਂਦਾ ਹੈ। ਮਹਾਰਾਜ ਸਾਹਿਬ ਜੀ ਦੇ ਵਚਨ ਗੁਰੂ ਨਾਨਕ ਸਾਹਿਬ ਦੇ ਇੰਨੇ ਡੂੰਘੇ ਨੇ ਅਤੇ ਉਹ ਮਹਾਰਾਜ ਦੀ ਬਾਣੀ ਸਾਡੇ ਪਾਸ ਹੈ। ਸਾਨੂੰ ਚਾਹੀਦਾ ਹੈ ਵੀ ਉਹ ਸਤਿਗੁਰਾਂ ਦੀ ਬਾਣੀ ਪੜ੍ਹੀਏ। ਉਹ ਤਾਂ ਸਾਂਝੀ ਆ ਬਾਣੀ, ਇਕੱਲੀ ਗੁਰੂ ਨਾਨਕ ਸਾਹਿਬ ਜੀ ਦੀ ਜੇ ਬਾਣੀ ਦੇ ਹੀ ਪੋਥੀ ਲੈਣੀ ਹੋਵੇ ਤਾਂ ਭਾਸ਼ਾ ਵਿਭਾਗ ਵਾਲੇ ਕੇਵਲ ਉਹਨਾਂ ਨੇ ਸਾਰੇ ਗੁਰੂ ਨਾਨਕ ਸਾਹਿਬ ਜੀ ਦੇ 973 ਸ਼ਬਦ ਉਹਨਾਂ ਦੀ ਇੱਕ ਪੋਥੀ ਹੀ ਬਣਾਈ ਹੈ ਵੀ ਜੇ ਸਿੱਖ ਚਾਹੇ ਵੀ ਉਹਨਾਂ ਦਾ ਮੈਂ ਪਾਠ ਕਰਨਾ। ਸੋ ਇਸ ਤਰ੍ਹਾਂ ਗੁਰਬਾਣੀ ਨਾਲ ਜੁੜਨਾ ਚਾਹੀਦਾ ਹੈ। ਜਿਹੜਾ ਵੀ ਸਿੱਖ ਸਹਿਜ ਪਾਠ ਨਾਲ ਜੁੜ ਗਿਆ, ਸਮਝ ਲਓ ਗੁਰੂ ਨਾਲ ਜੁੜ ਗਿਆ। ਜਿਹੜਾ ਪ੍ਰਚਾਰਕਾਂ ਕਥਾਵਾਚਕ ਕੀਰਤਨੀਏ, ਇਹ ਮੁੱਖ ਅੰਗ ਤਾਂ ਹੈ ਹੀ ਨੇ ਪ੍ਰਚਾਰਕ ਸ਼੍ਰੇਣੀ ਦੇ, ਇਹ ਜ਼ਰੂਰੀ ਹਨ ਸਾਰੇ ਹੀ। ਪਰ ਜਿਹੜਾ ਇਹਨਾਂ ਨਾਲ ਜੁੜ ਗਿਆ ਉਹਦਾ ਕਈ ਵਾਰ ਔਖਾ ਹੋ ਜਾਂਦਾ, ਕਿਉਂਕਿ ਸਾਰੇ ਤਾਂ ਭਾਈ ਜਸਵੀਰ ਸਿੰਘ ਜੀ ਖਾਲਸਾ ਵਰਗੇ ਨਹੀਂ ਨਾ ਜਿਹੜੇ ਗੁਰੂ ਨਾਲ ਜੋੜਦੇ ਨੇ। ਬਹੁਤੇ ਤਾਂ ਇਹੋ ਹੀ ਆਪਣਾ ਗੁਣ ਵਿਖਾ ਕੇ ਫਿਰ ਆਪਣੇ ਨਾਲ ਜੋੜਨ ਲੱਗ ਪੈਂਦੇ ਨੇ। ਇਸ ਲਈ ਸਾਨੂੰ ਯਤਨ ਕਰਨਾ ਚਾਹੀਦਾ ਹੈ ਵੀ ਅਸੀਂ ਖੁਦ ਆਪ ਡਾਇਰੈਕਟ ਮਹਾਰਾਜ ਸਾਹਿਬ ਨਾਲ ਜੁੜੀਏ ਅਤੇ ਉਹਦਾ ਇੱਕੋ ਇੱਕ ਢੰਗ ਹੈ, ਗੁਰਬਾਣੀ ਪੜ੍ਹੀਏ।